درود پڑھتے مل کے بلند آواز. کچھ نہیں ذرا بیٹا یہ تھوڑا سا آگے کر دو مجھے. درود ایک باری بات سونا کر کے پڑھو مل کے بلند آواز. یہاں سے تھوڑا کھولو, تکلیف کی معافی. یہ ایسے نہیں ہوتا. چلو ہاں بس ٹھیک مہربانی. بیٹا مہربانی کرو تسا بہر لگے ونجو تھوڑا جا سائڈ تے تھی ونجو نا. او میرا پانی والا پتر مہربانی کر میرا بیٹا پڑھن دے. جے کو پانی چاہیے وہ باہر لگا ونجے پی کے لگا ہوئے. درود پڑھو مل کے بلند آواز. بسم اللہ الرحمن الرحیم و بہ نستعین و صلی اللہ علی محمد و آلہ الطیبین الطاہرین المعصومین المنتخبین المنتجبین ولعن اللہ علی آدائہم اجمعین من یوم عداوتہم الی یوم الدین. رب اشرح لی صدری و یسر لی امری واحلل عقدۃ من لسانی یفقہوا قولی. نعوذ علی مظہر العجب تجدہ عونا لک فی النواہب کل ہم وغم سینجلی بے علی بے علی بے علی بے علی صلوات. دعا ہے پروردگار عالم بانیان مجلس کی تمام حاجات پوری فرمائے. سارے امین آکھو ڈھیر سارے بندے ہو ماشاءاللہ. اس عزت والے دربار سے کوئی خالی دامن نہ جائے. امام حسین سرکار عزاداروں کی حفاظت فرمائے. ماؤں بہنوں بیٹیوں کے پردے سلامت رہیں. جہاں جہاں ذکر مظلوم ہو رہا ہے وہ مکان وہ مکین تا قیام قیامت آباد رہیں. آج کی یہ مجلس ادا بانی زوار سید خواجہ حسین شاہ کے والدین اور زوجہ مرحومہ کے بلندی درجات کے لیے, بھائی فقیر حسین شاہ مرحوم, ملک منظور حسین ٹیوانہ اور ان کی اہلیہ مرحومہ, ملک قمر محمود ٹیوانہ ان کی ہمشیرہ صاحبہ مرحومہ, سید کریم بخشا باکری اور جملہ سادات و مومنین و مومنات کے بلندی درجات کے لیے ہے. ان سب کے علاوہ پوری دنیا میں جس کا فاتحہ پڑھنے والا کوئی نہیں, مالک اس عزادار کو اس مجلس کا اجر عطا فرمائے. پروردگار کی بارگاہ میں اجر کی کوئی کمی نہیں ہے. یہ اجر تقسیم ہوتا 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 محشر تک تقسیم ہوتا رہے, اس کی بارگاہ میں کوئی کمی نہیں ہے. محمد و آل محمد کے وسیلے سے کائنات کا اللہ بابا خادم شاہ جی اور ان کے بچوں عزیزوں دوستوں بھائیوں کوٹ ادو کے تمام احباب کی نوکری اپنی بارگاہ میں قبول فرمائے. عالی مرتبت عزت معاب ناظم منبر سے لے کے آخری ماتمی تک کائنات کی مالکن کے ذکر کا واسطہ میرے اللہ یہ جو ہاتھ بلند ہیں سخی حسین کے ہاتھوں کا واسطہ ان میں سے کوئی خالی واپس نہیں. میرے مالک کے ذکر کی عزت کا صدقہ ان تمام احباب کو عمر خضر عطا فرما جن سے میرا وعدہ تھا اور میں سلام کے لیے آیا. عالی مرتبت برآزم ساجد شاہ صاحب کراچی سے میرے رابطے میں رہے, مالک انہیں عزت عطا فرمائے. ڈھیر سارا شکر گزار ہوں عزیز محترم جناب عمران بھٹی صاحب کا, وہ راستے میں مجھے لینے آئے, مجھے راستے کا پتہ نہیں تھا. مالک انہیں اور عزت عطا فرمائے. پوری دنیا میں جتنے ماتمی بے اولاد ہیں اشفاق حیدر جیو سمیت, مالک ہر ماتمی کو ماتمی عطا فرمائے. عزادار گھروں کی بیٹیوں کے نصیب اچھے ہوں, عزادار گھروں کے بچوں کو خداوند بزرگ برتر رزق عطا فرمائے. ماہ سیام قریب ہے, پروردگار اس نمازی قوم کو ماتمی بنائے, اس ماتمی قوم کو نمازی بنائے. خالق اکبر ہمیں آل محمد کی سیرت پہ چلنے کی توفیق عطا فرمائے.
جڑے بندے بول گھندے ہو ذکر دی قسم نے آمین کہے میرے اللہ ہم وارث کے ہوتے ہوئے بے وارث ہو گئے ہیں. ہمارے وارث حقیقی شہنشاہ کائنات حجت دوراں امام زمانہ کا جل ظہور فرما. درود سارے پڑھ دو مل کے بلند آ. تھوڑا جہاں مہربانی کریں دے ہو ایک قدم اگر نظر مولا بٹا کر لگے ہو. میں بہو پانچ کیتے علم والے دی قسم میں فاروق آباد ٹوریا حسین گوائے کوڑے تلانا تھے. رات میں کوئی ایک بجے فاروق آباد ممبر چھوڑے تے چس علی گالے بے باوا میں کڈو سال دعوت دیندے رہن تے میں دوہا سال پیرا سم سجے کھبے علم ان علم والا گوائے بے پچھلے سال انہاں دی مہلے سچ تو ایک دی پہلے میں پیرا سم تے انہاں دی میری گل تھئی ہے فون تے. اس سال میں اج 13 مئی کو پیرس پڑھنا آئی تے میں کوئی نہیں جوے تو میں جس چھوڑی نہیں ممبر امام حسین دا کوڑے تے لانا تے. میں انہاں کول معذرت کیتی بھی میں نہ پڑھ سکساں اشتہار وچ میرے نام ہی تو ڈٹھا ہو سی کہہ لی. میں کہ بابا میرا نام نہ لیوے خوشومی قسمت پیرس والے دی یا مقدر مرشد دی نیت دا بے پیرس جڑا ویزا ہولڈر ہے پیا اون دا نال کو مجبوری بن گئی ہے پروگرام جولائی تھی گئے میں ونج نہیں سکیا. میں آپ بابے کو آکھے بے بابا میں آ عمران میری گواہی دے سی میں خود عمران کو آکھا ہے یار میں دو سال نہیں پڑھ سکیا پیر ساجد دی محلے سے میں بابے کو آپ آکھا ہے کہ بابا میرا ویزا نہیں لگا میں پاکستان پڑھنا ہے میں کوٹ عبد المالک میں وینے سفر میں کرنے سفر میں کر کے ہی آیا ہونی کرنے لیکن میرا دل ہی میں ان سید کو دعا کیوں مولا استانے ہم نے غازی وستہ رکھنے. عمران ایک کوئی احسان کر سکتے ہیں یہ پانچ ہی بال تک کا پیچھا خرچہ بہو کئی بیٹھن اے نہ بالاں دا تے کو کروا نظام اے ایک بے نال لڑدے پین تے میری چاس ونجے پین. بابا بابا اے ہنا کتا کا پیچھا کریاں ایڑی میٹنگ بنائی پین نا اے انہاں کو آکھیاں کو مہربانی کر بچڑا تو جوتی لہا جا میں خیال کرے سا بے فکر تھی میں دھیان رکھے سا تیری جوتی دا. درود پڑھائے مل کے بلند آواز اجازت ہے نوکری شروع کر گی نوں شابان دی روانگی ہے تے ماہ رمضان دی آمد آمد چار مصرے میں کو حکم کیتے نے بھائی معراج تے سنا وہ سن گھنو تے شابان دے بالکل آخری آخری حصے دا ایک سلام تے میرا خیال ہے مرشد راضی تھی پوے امام حسین راضی تھی پوے واپسی تھئی سفر معراج تو حسنین دنانے دی سلام ہی نے سالا یہ ہاتھ اچھا رہا ہم نے بزرگ چہرے سلامت رہا ہم نے نبی پتران دی جاگیر تو واپس ولے آئے اینا نہ ہی کوٹا تو شاباش جی وہ بولے کرو میرے بچڑے ہاتھ اچھے ہائے دری یہ ملتان تو بیٹا ہے میرا جڑا ہے سارا پورے پاکستان چنی پوری دنیا چ نظام چلیں دے اللہ ہی کوئی نظر بات تو محفوظ فرماوے بتریجا ہے میرے میرے بھائی فرق دا بیٹا ہے مولا ڈھیر استانے بس. میں گزارش کی تھی نبی پتران دی جاگیر تو واپس ولے مسجد دے ہاں حسین دے گھروں اللہ دے گھر آئے اوکھا کون آئی بیٹا تو میں کو دیکھنے فون کو فون تیرا اپنا یار مرضی والا ہے میں کو دیکھ میں غریب تے کو دے دا تو فون کو دے دی ہاں حسنین دی جاگیر تو اللہ دی جاگیر چاہے تے جم میں غفیر ہے وڈا مجمع مسجد وچ مسجد وچ لالا وڈا مجمع تے ایک بندہ اٹھے وچ مجمع دے اونہ کے سونے سونے رات عرش تے کے آوے نبی فرمایا ہاں بالاں دی جاگیر جو ہے آمنا مہینہ دراں دے وقت آئے ہائے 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 عمران ہے ہاتھ اچھے رامن جی لالا ہاں یہ سارے وسیب دی شان ہے سارے وسیب دے معیار ہے بابا خادم شاہ سارے وسیب تے چنگی گل سنن دی عادت ہے اے او پچھلے دور بہ گئے اٹھاؤں بلا ہائے دری بندہ ایک اٹھی کھڑا تھے اوں آکھے بیٹا ایں دا کوئی نظام ای نہیں تھی سکدا ہے ہی میں اچھا چلو ٹھیک سویر دے ہی میں چلو اینا مطلب ہے صرف میں نہیں تو سہی دے تو اوکے تھے بیٹھے چلو خیر ہوں میں علامہ فرزند صاحب کی بلائی پڑھ دے پہنتا میری توجہ ہائی اے این تھی میں دے ہر ڈیٹھ منٹ بعد
ਅਗਾਂ ਅੱਜ ਤੋਂ ਬਾਅਦ ਇਹਨਾਂ ਨਿਜ਼ਾਮ ਕੋ ਕਰੇ ਮਿਹਰਬਾਨੀ ਕਰੇ। ਚਲੋ ਮੈਂ ਔਖੇ ਸੌਖੇ ਪੜ੍ਹ ਗਿੰਦਾ। ਉਹਨਾਂ ਕੇ ਸੁਣ ਸੁਣੇ ਉਹ ਵਿਛੜਾ ਮਿਹਰਬਾਨੀ ਕਰ ਪੜ੍ਹਨ ਦੇ ਯਾਰ, ਤੂੰ ਕਿਉਂ ਪਾਣੀ ਜਾ ਕੇ ਤੁਰ ਪਈ ਹਰ ਮਿੰਟ ਬਾਅਦ ਬੋਲੇ ਨੀ ਭਾਉ ਬਈ ਔਖਾ ਕੀਤੀ ਖਣੀ। ਚਲੋ ਤੇਰੀ ਖੈਰ ਹੋਵੇ, ਦਰੂਦ ਪੜ੍ਹਾਏ ਯਾਰ ਮਿਲ ਕੇ ਬੋਲੂੰਗਾ ਜੀ। ਬਿਸਮਿਲ੍ਲਾ ਬਸ ਤੂੰ ਹੁਣ ਬਹਿ ਰਹੋ ਠੀਕ ਕਰਕੇ ਬਹਿ ਰਹੋ, ਮਿਹਰਬਾਨੀ ਕਰ ਕਈ ਕੋ ਲੋੜ ਨੀ ਪਾਣੀ ਦੀ, ਬਹਿ ਰਹੋ ਤੂੰ ਮਿਹਰਬਾਨੀ ਕਰ। ਲੋੜ ਪੋਸੀ ਮੈਂ ਤੇਰੇ ਕੋਲ ਦੱਸੇ ਸਾਂ ਨਬੀ ਕੋ ਉਹਨਾਂ ਆ ਕੇ ਸੈਂ ਕਿਬਲਾ ਸੁਣੇ ਰਾਤ ਅਰਸ਼ ਕੇ ਆਵੇ ਬਾਦਸ਼ਾਹ ਫਰਮਾਇਆ ਬਾਲਾਂ ਦੀ ਜਾਗੀਰ ਜੋ ਹੋਏ ਆਵਣਾ ਮੰਜਣਾ ਤਰ੍ਹਾਂ ਦੇ। ਇੱਕ ਵੀ ਬੰਦਾ ਉੱਠੀ ਖੜਾ ਸੀ ਉਹ ਕਿਸੇ ਜੇ ਅਰਸ਼ ਤੇ ਕੇ ਆਵੇ ਤਾਂ ਅੰਬੀਆਂ ਵਾਲੀ ਤਾਂ ਮੁਲਾਕਾਤ ਥਈ ਹੋ ਸੀ। ਸਰਕਾਰ ਫਰਮਾਇਆ ਹਰ ਆਇਆ ਜੋ ਹੋਏ ਮਿਲਣਾ ਤਾਂ ਪਾਉਂਦੇ ਸਲਾਮ ਹੀ ਬਾਬਾ ਪੁੱਤਰਾਂ ਦੇ ਸ਼ਹਿਰ ਆਬਾਦ ਹੋਣ ਇਹ ਜੋਲੀਆਂ ਵਾਲੇ ਜੀਵਨ ਸਲਾਮ ਇਹਨੇ ਲੱਖ ਵਾਰੀ ਬਿਸਮਿਲ੍ਲਾ। ਹਰ ਬੰਦਾ ਆਪਣੇ ਆਪਣੇ ਮਿਆਰ ਦੇ ਮੁਤਾਬਿਕ ਨਾ ਸਵਾਲ ਵਧਾ ਕਰਦਾ ਜੀ। ਇੱਕ ਬੰਦਾ ਉੱਠੇ ਤੇ ਉਹਦਾ ਨਾਮ ਮੇਰੇ ਕੋ ਨਹੀਂ ਆਉਂਦਾ, ਜਦੋਂ ਮੈਂ ਇਮਰਾਨ ਪਹਿਲੇ ਮੰਨੀ ਖੜਾ ਮੇਰੇ ਕੋ ਨਹੀਂ ਆਉਂਦਾ। ਵੱਧ ਮੇਰੇ ਕੋ ਫੋਨ ਤੇ ਤੰਗ ਕਰਨ ਦੀ ਲੋੜ ਨਹੀਂ, ਪੁੱਛਣ ਦੀ ਜ਼ਰੂਰਤ ਹੀ ਨਹੀਂ। ਮੈਂ ਆਪ ਖੜਾ ਦਾਵੇ ਮੈਂ ਮਸਕੀਨ ਆਦਮੀ ਅਨਪੜ੍ਹ ਬੰਦਾ ਮੇਰੇ ਕੋ ਉਹਦਾ ਨਾਂ ਨਹੀਂ ਆਉਂਦਾ। ਪਰ ਬੰਦਾ ਇੱਕ ਉੱਠੀ ਖੜਾ ਸੀ ਉਹ ਅੱਗੇ ਸੁਣੇ ਸੀ 10,000 ਕਲਾਮ ਥੇ ਅੱਲਾ ਨਾਲ, ਨਬੀ ਫਰਮਾਇਆ ਅੱਲਾ ਨਾਲ ਮੇਰਾ 10,000 ਦਫ਼ਾ ਕਲਾਮ ਥੇ ਅਤੇ ਜਿਹਦੇ ਕਬਜ਼ੇ 'ਚ ਮੇਰੀ ਜਾਨ ਹੈ ਮੇਰੇ ਕੋ ਉਹਦੀ ਇੱਜ਼ਤ ਦੀ ਕਸਮ ਹੈ ਅੱਲਾ ਮੇਰੇ ਨਾਲ ਉਹ ਥੋੜ੍ਹੀ ਜਿਹੀ ਗੁਫ਼ਤਗੂ 'ਚ 10,000 ਮੌਜੂਆਤ 'ਤੇ ਗੁਫ਼ਤਗੂ ਕੀਤੀ ਹੈ। ਕਈ ਵੇਲੇ ਨਮਾਜ਼ ਦੀ ਗੱਲ, ਕਈ ਵੇਲੇ ਰੋਜ਼ੇ ਦੀ ਬਾਤ, ਕਈ ਵੇਲੇ ਹਜ ਦੀ ਬਾਤ, ਕਈ ਵੇਲੇ ਨਮਾਜ਼ ਦੀ ਬਾਤ, ਕਈ ਵੇਲੇ ਇਫਤਾਰ ਦੀ ਬਾਤ, ਕਈ ਵੇਲੇ ਸਹਰ ਦੀ ਬਾਤ, ਕਈ ਵੇਲੇ ਸ਼ਾਬਾਨ ਦੀ ਬਾਤ, ਕਈ ਵੇਲੇ ਰਮਜ਼ਾਨ ਦੀ ਬਾਤ, ਕਈ ਵੇਲੇ ਕਾਬੇ ਦੀ ਬਾਤ, ਕਈ ਵੇਲੇ ਕਿਬਲੇ ਦੀ ਬਾਤ, ਕਈ ਵੇਲੇ ਕੁਰਾਨ ਦੀ ਬਾਤ, ਕਈ ਵੇਲੇ ਅੰਜੀਲ ਦੀ ਬਾਤ, ਕਈ ਵੇਲੇ ਜੰਨਤ ਦੀ ਗੱਲ, ਕਈ ਵੇਲੇ ਜਹਨਮ ਦੀ ਗੱਲ। ਮੁਹੰਮਦ ਫਰਮਾਇਆ ਜਿਹਦੇ ਕਬਜ਼ੇ 'ਚ ਮੇਰੀ ਜਾਨ ਹੈ ਉਹਦੀ ਇੱਜ਼ਤ ਦੀ ਕਸਮ ਹੈ 10,000 ਚੋਲਾ ਇੱਕ ਗੱਲ ਹੀ ਅਸੀਂ ਨਹੀਂ ਕੀਤੀ ਜਿਹਦੇ 'ਚ ਅਲੀ ਦਾ ਨਾਂ ਨਾ ਛੱਡਦਾ। ਸਦਕੇ ਸਦਕੇ ਪੀਰ ਜੀਵੋ ਜੀਵੋ ਹੱਥ ਉੱਚੇ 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 ਹਾਏ ਜਰੀ ਕਿਆ ਰੰਗ ਲੱਗੇ ਪੇਰ ਪੀਰ ਖਾਂ ਦੇ ਨਿਸ਼ਾਨ ਕਿਆ ਮਾਹੌਲ ਹੈ ਸਲਾਮ ਹੈ ਤੁਹਾਡੀਆਂ ਡਿਊਟੀਆਂ ਨੂੰ ਸਲਾਮ ਹੈ ਜ਼ਿੰਦਗੀ ਗੁਜ਼ਰ ਗਈ ਹੈ ਹੀ ਨੌਕਰੀ 'ਚ ਸਾਰੇ ਬੁਲਾਏ ਹਾਏ ਜਰੀ ਮੈਂ ਨੌਕਰ ਜੂੰ ਸਲਾਮ ਹੈ ਬਜ਼ੁਰਗਾਂ ਸਲਾਮ ਹੈ ਇਹਨਾਂ ਹੱਥਾਂ ਨੂੰ ਈ ਮਿਆਰ ਕੋਈ ਸਲਾਮ ਹੈ। ਮੁਹੰਮਦ ਫਰਮਾਇਆ ਖਾਲਿਕ 10,000 ਮੌਜੂਆ ਤੇ ਬੋਲੀ ਬੋਲੀ ਕੁਝ ਨਹੀਂ ਸੀਂਦਾ ਖਾਲੀ ਹੱਥ ਨਾ ਚੱਲ ਜ਼ਬਾਨ ਨਾਲ ਹੀ ਆ ਕਿਆ ਬਾਤ ਆਖਿਆ ਕਰ ਸ਼ਾਬਾਸ਼ ਇਹ ਨੌ ਬਾਲ ਥੀ ਪਵੇ ਤੂੰ ਗਰਾਊਂਡ 'ਚ ਘੰਟਾ ਘੰਟਾ ਬੁਲੈਂਦਾ ਨਾ ਨਹੀਂ ਲੜਦਾ ਨਾ ਨਹੀਂ ਅਤੇ ਮੈਂ ਲਸੇ ਹੁਸੈਨ ਨੇ ਬੁਲੈਂਦਾ। ਨਬੀ ਫਰਮਾਇਆ 10,000 ਚੋਂ ਇੱਕ ਗੱਲ ਹੀ ਅੱਲਾ ਅਸੀਂ ਨਹੀਂ ਕੀਤੀ ਜਿਹਦੇ 'ਚ ਮੇਰੇ ਫੇਰਾ ਅਲੀ ਦਾ ਨਾਂ ਨਸ਼ਾ ਕਰਾਂ ਹੈ ਵੀਰ ਹੁਣ ਇਹ ਸਾਡੇ ਸਲਾਮ ਹੈ ਹੱਥ ਮੱਥੇ 'ਤੇ ਰੱਖ ਕੇ ਮੇਰਾ ਸਲਾਮ ਹੈ ਤੁਸੀਂ ਬਜ਼ੁਰਗੋ ਮੈਂ ਨੌਕਰ ਹਾਂ। ਮੁਹੰਮਦ ਫਰਮਾਇਆ ਇੱਕ ਗੱਲ ਹੀ ਖਾ ਲੈ ਕੇ ਅਕਬਰ ਅਸੀਂ ਨਹੀਂ ਕੀਤੀ ਜਿਹਦੇ 'ਚ ਪਰਵਰਦਿਗਾਰ ਮੇਰੇ ਵੀਰ ਦਾ ਜ਼ਿਕਰ ਨਾ ਕੀਤਾ ਹੋਵੇ ਜਿਹਦੇ 'ਚ ਪਰਵਰਦਿਗਾਰ ਹਸਨੈਨ ਦੇ। ਮਿਹਰਬਾਨੀ ਕਰੋ ਬਜ਼ੁਰਗੋ ਬਾਹਣ ਦੀ ਕੋਈ ਜਾ ਤਲਾਸ਼ ਕਰੋ ਅਤੇ ਬਾਹੋ ਦਰੂਦ ਪੜੋ ਮਿਲ ਕੇ ਬੁਲੰਦਾ ਆਵਾਜ਼ ਨੂੰ। ਚਲੋ ਇੱਕ ਵਾਰੀ ਵਕਤ ਮਿਹਰਬਾਨੀ ਕਰੋ ਦਰੂਦ ਸੋਹਣਾ ਕਰਕੇ ਪੜੋ ਚਾ ਇਮਾਮ ਹੁਸੈਨ ਬਾਦਸ਼ਾਹ ਦਾ ਦਾਦਾਰੀ ਏ ਜ਼ਾਕਰੀ ਏ ਬਾਕਾਂ ਦਾ ਅਜ਼ੀਜ਼ ਜਾਫਰਗੜ੍ਹ ਮੋੜ ਤੂੰ ਮੌਲਾ ਨਜ਼ਰ ਬਦ ਤੂੰ ਮਹਿਫੂਜ਼ ਫਰਮਾਵੇ ਜੀਂਦੇ ਵਸਤੇ ਰਾਵਨ ਜਮਾਨੀਆਂ ਮਾਣੇ ਆਓ ਬਟਾਓ ਬਿਸਮਿਲ੍ਲਾ ਇਜਾਜ਼ਤ ਜੁਗ ਜੁਗ ਜੀਵੋ ਚੜੀ ਕਮਾਨ ਹੋਵੇ ਦੁਸ਼ਮਣ ਜ਼ੇਰ ਹੋਵੇ ਮੌਲਾ ਵਸਤਾ ਰੱਖਣੇ। ਬਸ ਮੈਂ ਬਿਲਕੁਲ ਨੇੜੇ ਲੈਣਾ ਲੇਕਿਨ ਹਾਲੀ ਮੈਂ ਕਮ ਅਜ਼ ਕਮ 20-25 ਮਿੰਟ ਵੀ ਆ ਪੜ੍ਹ ਸਾਂ ਹਾਂ ਮਿਹਰਬਾਨੀ ਮੈਂ ਨੌਕਰ ਹਾਂ ਸਰਦਾਰ। ਨਬੀ ਫਰਮਾਇਆ ਗੱਲ ਕੋਈ ਐਸੀ ਅੱਲਾ ਕੀਤੀ ਨਹੀਂ 10,000 ਚੋਂ ਜਿਹਦੇ 'ਚ ਮੇਰੇ ਫੇਰਾ ਅਲੀ ਦਾ ਨਾਂ ਨਾ ਚਾਹਤਾ ਹੋਵੇ ਤਾਂ ਮੈਂ ਤਾਂ ਅੱਗੇ ਮਾਦਤ ਕੀਤੀ ਖਾਣਾ ਖਾਦਮ ਪੀਰ ਮੇਰੇ ਕੋ ਨਾਂ ਨਹੀਂ ਆਉਂਦਾ ਹੁਣ ਬਾਰ ਬਾਰ ਆਖਣ ਦੀ ਲੋੜ ਹੀ ਕਹਿਣੀ। ਉਹ ਬੰਦੇ ਦਾ ਮੂਡ ਖਰਾਬ ਥੇ ਉਹ ਬੈਠੇ ਤੇ ਇੱਕ ਵੀ ਆ ਬੰਦਾ ਉੱਠੇ ਹੁੰਦਾ ਊਂ ਤੂੰ ਫੇਰ ਮੂਡ ਖਰਾਬ ਆਈ ਊਂ ਆਖੇ 10,000 ਦਫ਼ਾ ਜੋ ਅੱਲਾ ਜਨਾਬ ਨਾਲ ਗੱਲ ਕੀਤੀ ਹੈ ਅਤੇ ਹਰ ਗੱਲ 'ਚ ਅਲੀ ਦਾ ਨਾਂ ਚਾਹਤੇ ਇਹ 10,000 ਕਲਾਮ ਵਿੱਚ ਕੋਈ ਸਾਰੀ ਗੱਲ ਹੀ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਸਰੈਕੀ ਵਸੇਬ ਸਾਰਾ ਬੈਠੇ ਦਿਆ ਹੁਣ ਤੁਹਾਨੂੰ ਬੜੀ ਸਮਝ ਆਉਂਦੀ ਬਈ ਇਹ ਸ਼ਰੀਕਾ ਬੜੀ ਬੁਰੀ ਸ਼ਾਇ ਸ਼ਰੀਕਾ ਵਾਲੀ ਦਾਲਿਮ ਸ਼ਾਈ ਤੂੰ ਆਖੇ ਜਲਦੀ ਬੇਟਾ ਜਲਦੀ ਗੇਅਰ ਚੇਂਜ ਕਰ
10,000 ਵਾਰੀ ਜੋ ਅੱਲਾ ਜਨਾਬ ਨਾਲ ਬੋਲੇ ਤੇ ਅਲੀ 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 ਤੇ ਕਹਿੰਦੇ ਰਹੇ ਉਸ ਤੇ 10,000 ਕਲਾਮ ਵਿੱਚ ਕੋਈ ਸਾਡੀ ਗੱਲ ਹੀ ਥਈਏ ਸਾਡੀ ਗੱਲ ਹੀ ਥਈਏ ਇਮਾਮ ਹੁਸੈਨ ਦੀ ਕਸਮ ਹੀ ਪੀਰ ਕੂੜੇ ਤੇ ਲਾਨਾ ਤੇ ਅਲਮਾਂ ਦੇ ਦਰਮਿਆਨ ਖੜਾ ਰਾਤ 1:15 ਵਜੇ ਮੈਂ ਛੋੜੀਏ ਤੇ ਮੈਂ ਤੁਰ ਪਿਆ ਵਾਅਦਾ ਨਿਭਾਉਣ ਵਾਸਤੇ ਉਹ ਬੰਦੇ ਮੇਰੇ ਤੇ ਜ਼ੁਲਮ ਕਰਨ ਦੇ ਕੋਲ ਜ਼ਬਾਨ ਹੋਵੇ ਤੇ ਨਾ ਬੋਲੇ ਉਹ ਅੱਗੇ ਕੋਈ ਸਾਡੀ ਗੱਲ ਹੀ ਥਈਏ ਮੁਹੰਮਦ ਸਰ ਮੈਂ ਨਹੀਂ ਉਹ ਬੜੀ ਮੁਕੱਦਸ ਜਾਏ ਉੱਥੋਂ ਹੀ ਹੋ ਜਾਏ ਗੱਲ ਹੀ ਲਿਖੀ ਹੋਈ ਜੇ ਕੋਈ ਨਹੀਂ ਸਮਝ ਆਈ ਉਹਦੇ ਕੋਲ ਦਾਤ ਦੀ ਲੋੜ ਹੀ ਕਹਿੰਦੀ ਜੇ ਕੋਈ ਸਮਝ ਆਈ ਉਹ ਜ਼ਰੂਰ ਹੱਥ 'ਚ ਸੀ ਜੀ ਵੀ ਰੁਣ ਜੀ ਵੀ ਰੁਣ ਇਹ ਹੱਥ ਉੱਚੇ ਰਾਵਣ ਜੀ ਬਜ਼ੁਰਗੋ ਸਲਾਮ ਹੀ ਨੇ ਮੇਰੇ ਕਹਿੰਦੇ ਅੰਦਰ ਅਲੀ ਉਹ ਬੋਲੇ ਹਾਏ ਦਰੀ ਸ਼ਾਬਾਸ਼ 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 ਤੁਹਾਡੇ ਸੁਣਨ ਦੀ ਕਿਆ ਬਾਤ ਕਿਆ ਬਾਤ ਹੈ ਬਜ਼ੁਰਗੋ ਤੁਹਾਡੇ ਮਿਆਰ ਦੀ ਕਿਆ ਬਾਤ ਉਹਨਾਂ ਕਹਿੰਦੇ 10,000 ਦਫ਼ਾ ਜੋ ਗੁਫ਼ਤਗੂ ਥਈਏ ਵਿੱਚ ਕੋਈ ਸਾਡੀ ਗੱਲ ਹੀ ਥਈਏ ਨਬੀ ਫਰਮਾਇਆ ਬੜੀ ਮੁਕੱਦਸ ਜਗ੍ਹਾ ਉੱਥੇ ਐਸੀਆਂ ਗੱਲਾਂ ਨਹੀਂ ਸੀਦੀਆਂ ਅਤੇ ਹਰ ਬੰਦਾ ਆਪਣੀ ਔਕਾਤ ਦੇ ਮੁਤਾਬਿਕ ਖੜਾ ਪੁੱਛਦਾ ਇੱਥੇ ਆ ਕਿਆ ਮਿਲਿਆ ਕੌਣ ਰੁਕੇ ਕਿੱਦਾਂ ਖਾਧਾ ਕਿਆ ਪੀਤਾ ਕਿਆ ਕਿਹ ਕੋ ਮਿਲੇ ਕਿਹ ਕੋ ਨਹੀਂ ਮਿਲੇ ਕਿਹਦੀ ਗੱਲ ਥਈ ਕਿਹਦੀ ਨਾ ਥਈ ਖਾਮਾ ਸਲਮਾਨ ਵਿੱਚੋਂ ਮਜਮੇ ਦੇ ਸਰਕਾਰ ਸਲਮਾਨ ਨਸਲਾਂ ਦੀ ਖੈਰ ਹੋਵੇ ਬਜ਼ੁਰਗਾ ਮਿਹਰਬਾਨੀ ਬੇਟਾ ਬਾਵਣ ਵਾਲੀ ਕਰੇ ਵਿੱਚੋਂ ਮਜਮੇ ਦੇ ਬਾਦਸ਼ਾਹ ਸਲਮਾਨ ਉੱਠਣ ਉਹ ਅੱਗੇ ਸੋਹਣਾ ਹਰ ਬੰਦਾ ਆਪਣੀ ਔਕਾਤ ਦੇ ਮੁਤਾਬਿਕ ਕੋਈ ਨਾ ਕੋਈ ਗੱਲ ਕਰੇ ਨਾ ਪਏ ਮੈਂ ਇੱਕ ਸਵਾਲ ਕਰਨ ਆਈ ਇਜਾਜ਼ਤ ਹੋਵੇ ਮੁਹੰਮਦ ਫਰਮਾਇਆ ਪੁੱਛ ਹੁਣ ਸਲਮਾਨ ਖੜੇ ਉਹ ਪਰਾਂ ਨਬੀ ਫਰਮਾਇਆ ਪੁੱਛ ਉਹ ਆਖੇ ਕੈਫਾ ਵਜਤਾ ਅਲੀ ਯਬਨੁ ਅਬੀ ਤਾਲਿਬ ਆਪਨੇ ਅਰਸ਼ ਕੀ ਬੁਲੰਦੀਓ ਪੇ ਅਲੀ ਕੋ ਕੈਸਾ ਪਾਇਆ ਹਾਏ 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 ਪੀਰ ਕਿਆ ਬਾਤ ਹੈ ਇਹਨਾਂ ਹੱਥਾਂ ਦੀ ਇਹ ਮਿਆਰ ਤੂੰ ਸਦਕੇ ਮੰਨਿਆ ਇਮਰਾਨ ਕੁਰਾਨ ਦੀ ਕਸਮ ਹੈ ਕੀਮਤ ਮਿਲ ਗਈ ਹੈ ਸਫ਼ਰ ਕਰਨ ਦੀ ਹਾਂ ਠਰ ਗਏ ਅੰਦਰੋਂ ਸਲਾਮ ਹੀ ਬੇਟਾ ਮਿਹਰਬਾਨੀ ਮੇਰੇ ਬਛੜੇ ਜਵਾਨੀਆਂ ਮਾਣੋ ਸ਼ਾਬਾਸ਼ ਜੀ ਵੀ ਰੋਣ ਜੀ ਵੋ ਪਏ ਹਾਲਾ ਇਹ ਹੱਥ ਉੱਚੇ ਰਨ ਤੂੰ ਅੱਗੇ ਕੈਫਾ ਵਜਤਾ ਅਲੀ ਯਬਨੋ ਅਬੀ ਤਾਲਿਬ ਆਪਨੇ ਅਰਸ਼ ਕੀ ਬੁਲੰਦੀਓ ਪੇ ਅਲੀ ਕੋ ਕੈਸਾ ਪਾਇਆ ਜਾਫਰ ਬੇਟਾ ਕਿਤਨਾ ਅਰਸਾ ਠੀਕ ਹੈ ਤੇ ਕੋ ਪੜ੍ਹਦੇ ਹਾਂ 22 ਸਾਲ ਮੈਂ 36 ਅਸ਼ਰੇ ਪੜ੍ਹੀ ਖੜਾ ਮੈਂ ਕੁਛ 36 ਸਾਲ ਦੀ ਜ਼ਾਕਰੀ ਦੀ ਕਸਮ ਹੈ ਮੋਮਿਨ ਹਰ ਮਹੀਨੇ ਸੇ ਜ਼ਾਕਰ ਦਾ ਇਮਤਿਹਾਨ ਗਿੰਦੇ ਮਾਵੇਂ ਬਹੁ ਪੰਥ ਦਾ ਥੱਕਾ ਮਸਕੀਨ ਹੋਵੇ ਤੇ ਇੱਕ ਮਹੀਨੇ ਸੀ ਮੋਮਿਨ ਦੇ ਮਿਆਰ ਤੇ ਪੂਰੀ ਨਾ ਉਤਰੇ ਬਹਿਰ ਲਾਂਧੇ ਤੇ ਪਹਿਲੀ ਗੱਲ ਕਰਨ ਦੇ ਬਾ ਉੱਡ ਗਏ ਲੱਧਾ ਹੀ ਨਹੀਂ ਵਾਣ ਵਟੇ ਦਾ ਗਏ ਅੱਜ ਮੈਂ ਹੀ ਫੈਸਲਾ ਕਰੂੰਗਾ ਤੁਹਾਡੇ ਚੋਂ ਕਿਹੜਾ ਉੱਡ ਗਏ ਹਾਂ ਮੈਂ ਇੱਕ ਜੁਮਲਾ ਆਖੂਆਂ ਉਹ ਆਖੇ ਆਪਣੇ ਅਰਸ਼ ਕੀ ਬੁਲੰਦੀਓ ਪੇ ਅਲੀ ਕੋ ਕੈਸਾ ਪਾਇਆ ਮੁਹੰਮਦ ਆਖੇ ਇਲਈਆ ਇਲਈਆ ਆਖੀ ਵੀਰੋਂ ਨਹੀਂ ਥਈ ਲਗਾ ਹਾਏ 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 ਸ਼ਾਬਾਸ਼ ਸ਼ਾਬਾਸ਼ ਬੋਲੇ ਕਰੋ ਸ਼ਾਬਾਸ਼ ਹੁਸੈਨ ਇਸ ਤਰ੍ਹਾਂ ਸਾਰੇ ਬੁਲਾਏ ਹਾਏ ਦਰੀ ਸਲਮਾਨ ਵਿੱਚੋਂ ਮਜਮੇ ਦੇ ਆਓ ਜੀ ਬਿਸਮਿਲਾ ਤਸ਼ੀਫ ਲੈ ਆਏ ਚਲੋ ਜਨਾਬ ਸਾਬਿਰ MSC ਇੱਕ ਔਰ ਮੋਤਬਰ ਨਾਮ ਹਮਾਰੇ ਇਲਾਕੇ ਕਾ ਬਸ ਮੁਕੇਂਦੇ ਹਾਂ ਬਈ ਹੁਣ ਤਾਂ ਇਹਦਾ ਮਤਲਬ ਹੈ ਬਈ ਹਾਂ ਸਿਆਣੇ ਵਾਸਤੇ ਇਸ਼ਾਰੇ ਹੀ ਹੁੰਦੇ ਅੱਛਾ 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 ਚਲੇ ਥੈਂਕ ਯੂ ਸਰ ਮੈਂ ਫਰਮਾ ਰਹੇ ਹਮ ਆਪਕੋ ਸੁਣਨੇ ਆਏ ਹਾਂ ਬੜੀ ਮਿਹਰਬਾਨੀ ਜੀ ਅੱਲਾ ਆਪਕੋ ਔਰ ਇੱਜ਼ਤੇ ਅਤਾ ਫਰਮਾਏ ਸਦਾ ਜੀ ਆਪ ਇਹ ਜ਼ਿਕਰ ਮਜ਼ਲੂਮ ਨਸੀਬ ਹੋ ਆਪਕੋ ਨਬੀ ਫਰਮਾਇਆ ਇਲਈਆ ਇਲਈਆ ਆਖੀ ਐ ਵੀਰੋਂ ਇੱਥੇ ਹੀ ਲਗਾ ਤੇ ਕੋਈ ਸਮਝ ਆਈਏ ਜਿਹੜਾ ਅਲੀ ਨਾਲ ਪਿਆਰ ਕਰੇ ਮੁਹੰਮਦ ਉਹਦੇ ਨਾਲ ਕਿਤਨਾ ਪਿਆਰ ਕਰੇਂਦਾ ਸਲਾਮ ਹੈ ਉਹ ਬੰਦੇ ਕੋਈ ਲੜਾਈ ਜੁਮਲੇ ਤੇ ਬੋਲੇ ਕਰੋੜਾਂ ਵਾਰੀ ਸ਼ੁਕਰੀਆ ਉਹਨਾਂ ਬਜ਼ੁਰਗਾਂ ਦਾ ਜਿਨ੍ਹਾਂ ਦੇ ਚਿੱਟੀਆਂ ਦਾੜੀਆਂ ਤੇ ਹੱਥ ਉੱਚੇ ਜਵਾਨਾਂ ਦੇ ਇਸੇ ਦਾ ਕੰਮ ਹੀ ਹਾਏ ਦਰੀ ਸਮਝ ਆਈ ਜਿਹੜਾ ਅਲੀ ਨਾਲ ਪਿਆਰ ਕਰੇ ਮੁਹੰਮਦ ਉਹਦੇ ਨਾਲ ਕਿਤਨਾ ਇਲਈਆ ਇਲਈਆ ਆਖੀ ਨਬੀ ਫਰਮਾ ਵੀਰੋਂ ਇੱਥੇ ਹੀ ਲਗਾ ਹੁਣ ਸਲਮਾਨ ਪੂਰੇ ਮਜਮੇ ਕੁਛ ਨਹੀਂ ਦਾ ਮਿੰਬਰ ਦੇ ਕੋਲ ਆ ਗਏ ਨਬੀ ਫਰਮਾ ਹੁਣ ਪੁੱਛ ਕੇ ਆਖੀ ਉਹ ਆਖੇ ਕੈਫਾ ਵਜਦ ਤਾਲੀ ਅਬਨੋ ਅਬੀ ਤਾਲਿਬ ਇਹ ਅਰਸ਼ ਦੀਆਂ ਬੁਲੰਦੀਆਂ ਅਲੀ ਕੋ ਕੈਸਾ ਮਹਿਸੂਸ ਕੀਤੇ ਤੁਸਾਂ ਅਲੀ ਕੋ ਕੈਸਾ ਪਾਤੇ ਤੁਸਾਂ ਹੁਣ ਜਿਹੜੇ ਨਬੀ ਦੇ ਸਾਹਮਣੇ ਉੱਚਾ ਬੋਲਣ ਦੀ ਇਜਾਜ਼ਤ ਹੀ ਕਹੀਂ ਨਹੀਂ ਉਹ ਆਪ ਆ ਕੇ ਸਲਮਾਨ ਜ਼ਰਾ ਉੱਚਾ ਪੁੱਛੀ ਪਤਾ ਨਹੀਂ ਤੁਹਾਨੂੰ ਮੇਰੀ ਗੱਲ ਸਮਝ ਆਈ ਹੈ ਕਹਿਣਾ ਹਾਏ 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 ਹਾਏ
ਸ਼ਾਲਾ ਇਹ ਹੱਥ ਉੱਚੇ ਰਾਮ ਸ਼ਾਲਾ ਇਹਨਾਂ ਪੁੱਤਰਾਂ ਦੀ ਖੈਰ ਹੋਵੇ। ਹਾਂ ਠਰ ਗਏ ਕੁਰਾਨ ਦੀ ਕਸਮ ਹੈ, ਹਾਂ ਠਰ ਗਏ। ਕਹਿੰਦੇ ਸਾਹਮਣੇ ਉੱਚਾ ਅਲਾਵਣ ਦੀ ਗੁੰਜਾਇਸ਼ ਹੀ ਕਹਿਣੀ, ਉਹ ਆਪ ਆਖੇ ਸਲਮਾਨ ਜ਼ਰਾ ਉੱਚਾ ਪੁੱਛੀ ਨਾ, ਹੁਣ ਉਹ ਤਾਂ ਅੱਗੇ ਸਲਮਾਨ ਆਈ, ਉਹ ਤਾਂ ਮੌਕੇ ਗੁਣੇ ਦਾ ਬੇਲੀ ਦੇ ਫਜ਼ਾਇਲ ਦੀ ਗੱਲ ਉੱਚੀ ਕਰਾਂ। ਉਹ ਆਖੇ ਕੈਫਾ ਵਜਤਾ ਅਲੀ ਯਬਨੋ ਅਬੀ ਤਾਲਿਬ, ਆਪਨੇ ਅਰਸ਼ ਕੀ ਬੁਲੰਦੀਓਂ ਪੇ ਅਲੀ ਕੋ ਕੈਸਾ ਪਾਇਆ, ਜਿਤਨਾ ਉੱਚਾ ਉਹ ਸਵਾਲ ਕੀਤੇ ਉਤਨਾ ਉੱਚਾ ਮੁਹੰਮਦ ਜਵਾਬ ਦਿੱਤੇ। ਪਰ ਮੈਂ ਦਿਨ ਸਰਹੱਦ ਅਕਲ ਸੇ ਵੀ ਦੂਰ ਅਲੀ ਦੇਖਾ ਹੈ। ਹਾਏ ਸਦਕੇ ਸ਼ਾਬਾਸ਼ ਸ਼ਾਬਾਸ਼, ਸਰਹੱਦ ਅਕਲ ਸੇ ਵੀ ਦੂਰ ਜੀ ਵੋ ਸਰਹੱਦ ਅਲਮਾਂ ਦੇ ਦਰਮਿਆਨ ਖੜਾ। ਮੈਨੂੰ ਨਹੀਂ ਪਤਾ ਉਰਦੂ ਕਿਤਾਬ ਵਿੱਚ ਹੈ ਜਾਂ ਕੋਈ ਨਾ, ਮੈਂ ਅਰਬੀ ਕਿਤਾਬ ਵਿੱਚ ਨਾ ਅੱਖੇ ਨਾਲ ਨਾ ਪੜਿਆ ਹੋਵੇ, ਇਹ ਅੱਖੀ ਨਾ ਰਾਵੇਂ। ਜੇ ਤਈ ਜੀ ਸਾਂ ਹਵਾਲਾ ਦੇ ਸਾਂ ਪੀਰ, ਜੇ ਤਈ ਜੀ ਸਾਂ ਹਵਾਲਾ ਦੇ ਸਾਂ। ਨਬੀ ਫਰਮਾਏ ਸਰਹੱਦ ਅਕਲ ਸੇ ਵੀ ਦੂਰ ਅਲੀ ਦੇਖਾ ਹੈ, ਅਮਰੇ ਤੋਹੀਦ ਪੇ ਮਾਮੂਰ ਅਲੀ ਦੇਖਾ ਹੈ। ਇਸ ਕਦਰ ਫਰਸ਼ ਪੇ ਸ਼ੋਹਰਤ ਨਹੀਂ ਪਾਈ ਮੈਨੇ, ਜਿਸ ਕਦਰ ਅਰਸ਼ ਪੇ ਮਸ਼ਹੂਰ ਅਲੀ। ਹਾਏ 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 ਹਾਏ, ਸਾਰੇ ਬੋਲੋ ਹਾਏ ਦਰੀ। ਜਿੱਤੀ ਵਾਰੀ ਆਖ, ਜਿੱਤੀ ਵਾਰੀ ਹੁਕਮ ਕਰ, ਮੈਂ ਪੜਦਾ ਰਹਾਂ, ਨਾਰਾ ਮੁਕਰਰ ਕਰ, ਹਾਏ ਦਰੀ। ਸਰਹੱਦ ਅਕਲ ਸੇ ਵੀ ਦੂਰ ਅਲੀ ਦੇਖਾ ਹੈ, ਅਮਰੇ ਤੋਹੀਦ ਪੇ ਮਾਮੂਰ ਅਲੀ ਦੇਖਾ ਹੈ। ਇਸ ਕਦਰ ਫਰਸ਼ ਪੇ ਸ਼ੋਹਰਤ ਨਹੀਂ ਪਾਈ ਮੈਨੇ, ਜਿਸ ਕਦਰ ਅਰਸ਼ ਪੇ ਮਸ਼ਹੂਰ ਅਲੀ ਦੇਖਾ ਹੈ। ਹਜ਼ਾਰੋਂ ਸਾਲ ਜੀਓ, ਸਦਾ ਸੁਖੀ ਰਹੋ, ਸਦਾ ਸਲਾਮਤ ਰਹੋ। ਮੈਂ ਨੌਕਰ ਹਾਂ ਹੁਸੈਨ ਇਸਤਾ ਨੇਮ ਨੇ, ਗਾਜ਼ੀ ਇਸਤਾ ਨੇਮ ਨੇ, ਬਜ਼ੁਰਗੋ ਆਦਮ ਅਲੈ ਸਲਾਮ ਤੋਂ ਗਿਣ ਕੇ ਮੇਰੇ ਸੋਹਣੇ ਨਬੀ ਤੱਕ, ਖਾਤਮ ਉਲੰਬੀਆ ਸਰਕਾਰ ਤੱਕ, ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਤੱਕ, ਬਾਦਸ਼ਾਹ ਖਾਤਮ ਤੋਂ ਗਿਣ ਕੇ ਮੇਰੇ ਅਸਕਰੀ ਬਾਦਸ਼ਾਹ ਤੱਕ ਮੈਂ ਜ਼ਿੰਮੇਦਾਰੀ ਕਬੂਲ ਕੀਤੀ ਖੜਾ। ਮੈਂ ਅਲਾਮਾ ਸ਼ਲਾਮਾ ਨਹੀਂ, ਆਲਮ ਨਹੀਂ, ਮਗਰ ਮੈਂ ਜਾਹਲੀ ਨਹੀਂ। ਕਬਰ ਤੱਕ ਆਪਣੇ ਲਫਜ਼ਾਂ ਦਾ ਕਫਨ ਤੱਕ ਜ਼ਾਮਿਨਾ। ਮੈਂ ਆਖਿਆ ਜਦੋਂ ਲੰਬੀ ਆ ਹਜ਼ਰਤ ਇਬਰਾਹੀਮ ਤੋਂ ਗਿਣ ਕੇ, ਸਰਕਾਰ ਅਬੁਲ ਆਦਮ ਤੋਂ ਗਿਣ ਕੇ, ਅਬੁਲ ਬਸ਼ਰ ਬਾਦਸ਼ਾਹ ਆਦਮ ਤੋਂ ਗਿਣ ਕੇ, ਖਾਤਮ ਉਲ ਮੁਰਸਲੀਨ ਤੱਕ ਅਤੇ ਹੁਸੈਨ ਦੇ ਨਾਂ ਤੋਂ ਗਿਣ ਕੇ ਮੇਰੇ ਅਸਕਰੀ ਮੌਲਾ ਤੱਕ, ਹਰ ਮਾਸੂਮ ਦੇ ਰਿਆਇਆ ਨੇ ਇਬਾਦਤ ਕੀਤੀ ਏ ਅਤੇ ਸਵਾਬ ਮਿਲੇ। ਔਖਾ ਜੁਮਲਾ ਹੀ ਨਾ, ਨਮਾਜ਼ ਪੜ੍ਹੀ ਨੇ ਤਾਂ ਇਬਾਦਤ ਥਈ ਹੈ, ਸਦਕਾ ਦਿੱਤੇ ਨੇ ਤਾਂ ਇਬਾਦਤ ਥਈ ਹੈ, ਜਿਹਾਦ ਕੀਤੇ ਨੇ ਤਾਂ ਇਬਾਦਤ ਥਈ ਹੈ, ਨੇਕੀ ਕੀਤੀ ਨੇ ਤਾਂ ਇਬਾਦਤ ਥਈ ਹੈ, ਘਰੋਂ ਮਸਜਿਦ ਤੱਕ ਤੁਰ ਕੇ ਚਾਰ ਕਦਮ ਗਏ ਤਾਂ ਸਵਾਬ ਲਿਖੀ ਜੇ, ਸੈਰੀ ਕੀਤੀ ਇਸ ਤਾਂ ਸਵਾਬ ਥੇ, ਅਫਤਾਰੀ ਕੀਤੀ ਇਸ ਤਾਂ ਸਵਾਬ ਥੇ, ਇਹ ਇੱਜ਼ਤ ਕੱਲੇ ਮੇਰੇ ਬਾਰ੍ਹਵੇਂ ਕੋ ਮਿਲੀਏ, ਬਾਰ੍ਹਵੇਂ ਦੀ ਰਿਆਇਆ ਦਾ ਸਾਗ ਹਿਲਣਾ ਹੀ ਇਬਾਦਤ ਹੈ। ਪਤਾ ਨਹੀਂ ਮੈਂ ਪੜ੍ਹਿਆ ਕਿਆ ਹੈ, ਪਤਾ ਨਹੀਂ ਤੈਂ ਸੁਣਿਆ ਕਿਆ ਹੈ, ਜਿਹੜੇ ਬੰਦੇ ਕੋਲੋਂ ਮੈਂ ਯਾਰੀ ਗੱਲ ਨਹੀਂ ਸੁਣੀ ਦੀ ਉਹ ਮੈਂ ਕੋ ਮਾਫ ਕਰੇ ਸੀ, ਜੇ ਕੋਈ ਸਮਝ ਆ ਗਈ ਹੋਵੇ ਅਹਿਸਾਨ ਕਰੇ। ਹਾਏ ਦਰੀ ਚੌਖੀ ਮੈਂ ਜ਼ਾਕਰੀ ਮਨਾਉਣੀ ਬਈ, ਮੈਂ ਕਰੋੜ ਸ਼ੁਕਰੀਆ ਹੈ ਉਹ ਬੰਦੇ ਦਾ, ਈ ਪਿੰਡਾਂ ਵਾਲੀ ਤੂੰ ਜਿਹੜਾ ਇਹ ਗਲਤ ਸਾਬਿਰ ਬੋਲੇ, ਫੇਰ ਇਸ ਤਾਂ ਉਹਨੇ ਜੇਕਰ ਮਜ਼ਲੂਮ ਨਸੀਬ ਹੋਵੀ, ਜਾਂ ਫਿਰ ਬਹੁ ਜੀਵੋ ਮੇਰਾ ਬੇਟਾ, ਮੌਕੇ ਹੀ ਮੇਰੀ ਨੌਕਰੀ, ਮੈਂ ਬੜਾ ਰਾਜ਼ੀ ਸੀ ਹਾਂ ਬਾਬਾ, ਤੁਹਾਡਾ ਨਹੀਂ ਪਤਾ, 14 ਦੀ ਕਸਮ ਹੈ ਮੈਂ ਰਾਜ਼ੀ ਹਾਂ। ਮੈਂ ਔਖਾ ਜੁਮਲਾ ਜਾਣ ਕੇ ਪੜ੍ਹੇ, ਮੈਂ ਗੱਲ ਕਰਨੀ ਆਈ, ਕੱਲਾ ਮੇਰਾ ਬਾਦਸ਼ਾਹ ਹੈ, ਜ਼ਮਾਨੇ ਦੀ ਆਖਰੀ ਹੁਜਤ, ਜਿਹਦੀ ਰਿਆਇਆ ਦਾ ਸਾਹ ਗਿਣਨਾ ਹੀ ਸਵਾਬ ਹੈ। ਹੁਣ ਮੈਂ ਜੁਮਲਾ ਆਦਾ ਪਿਆ, ਸਾਬਿਰ ਜਾਫਰ ਮੇਰੀ ਮਦਦ ਕਰਾਏ, ਮੇਰੇ ਤੋਂ ਢੇਰ ਚੰਗਾ ਪੜ੍ਹਦੇ ਹੋ, ਹੁਸੈਨ ਤੋਂ ਕੋਈ ਇਸਤਾਂ ਦੇਵੇ, ਸਭ ਜ਼ਾਕਿਰਾਂ ਹੁਸੈਨ ਦਾ ਤੇ ਤੁਸੀਂ ਜ਼ਾਕਿਰਾਂ ਤੋਂ ਤੁਹਾਡੇ ਇਲਾਕੇ 'ਚ ਖੜੋ ਕੇ ਮਦਦ ਖੜਾ ਮੰਗਦਾ, ਮੇਰੀ ਮਦਦ ਕਰਾਏ, ਕਹਿੰਦੀ ਰਿਆਇਆ ਦਾ ਸਾਹ ਗਿਣਨਾ ਹੀ ਸਵਾਬ ਹੋਵੇ, ਉਹ ਜਿਹੜਾ ਨਮਾਜ਼ ਪੜ੍ਹਦੀ ਹੋ ਸੀ ਅੱਲਾ ਕੇਰਾ ਖੁਸ਼ੀ ਮੈਂ ਜਿਨ੍ਹਾਂ ਦਾ ਤੇਰਾ ਮੇਰਾ ਸਾਹ ਗਿਣਨਾ ਹੀ ਸਵਾਬ ਹੈ, ਬਸ਼ਰਤੇ ਤੇਰੇ ਮੇਰੇ ਦਿਲ ਚ ਬਾਰਵੇਂ ਦੀ ਮੁਹੱਬਤ ਹੋਵੇ, ਹਰ ਸਾਹ ਚ ਸਾਡ ਬਾਰਵੇਂ ਕੋ, ਘਰੋਂ ਟੁਰ ਮਹਿਲੇ ਸਜਾਉਣ ਵਾਸਤੇ, ਤੇਰੀ ਮਰਜ਼ੀ ਹੈ ਮੰਨੇ ਨਾ ਮੰਨੇ, ਕੋਸ਼ਿਸ਼ ਕਰ ਵੁਜ਼ੂ ਕਰਕੇ ਟੁਰ, ਚੌਖਾ ਟਾਈਮ ਲੱਗਵੇਂ ਦੇ ਵੁਜ਼ੂ ਤੇ, ਇੱਕ ਤੋਂ ਡੇਢ ਮਿੰਟ ਲੱਗਦਾ ਸਾਰਾ ਵੁਜ਼ੂ ਤੇ, ਜੇ ਤੂੰ ਵੁਜ਼ੂ ਕਰਕੇ ਟੁਰੇ ਤੇ ਮਜਲਿਸ ਹੁਸੈਨ ਤੇ ਆਵੇਂ,
ਬਾਦਸ਼ਾਹ ਫਰਮਾਉਂਦੇ ਜਿਹੜਾ ਬੰਦਾ ਘਰੋਂ ਵਜ਼ੂ ਕਰਕੇ ਜ਼ਿਕਰ ਹੁਸੈਨ ਵਾਸਤੇ ਵੰਜੇ ਉਹ ਕੋ ਹਰ ਕਦਮ ਤੇ ਕਮ ਅਜ਼ ਕਮ 1000 ਰਕਾਤ ਦਾ ਸਵਾਬ ਹੈ। 1000 ਰਕਾਤ ਦੀ ਆਪਣੇ ਘਰ ਪੜ੍ਹੀ ਨਾ ਹੁਸੈਨ ਦੇ ਘਰ ਪੜ੍ਹੀ। ਪਤਾ ਨਹੀਂ ਤੁਹਾਨੂੰ ਮੇਰੀ ਗੱਲ ਬਰਦਾਸ਼ਤ ਹੀ ਥਈ ਹੈ ਕੋਈ। ਆਏ ਦਰੀ ਕੋਈ ਖਰਚਾ ਹੈ ਵਜ਼ੂ ਤੇ, ਕੋਈ ਤਕਲੀਫ, ਕੋਈ ਪਰੇਸ਼ਾਨੀ, ਕੋਈ ਨਹੀਂ ਨਾ। ਵਜ਼ੂ ਕਰਕੇ ਘਰੋਂ ਟੁਰ, ਹਰ ਕਦਮ ਤੇ ਬਾਦਸ਼ਾਹ ਦਿਨ ਸਵਾਬ ਹੀ ਸਵਾਬ ਹੈ। ਤੁਰਦਾ ਵਹੀਂ ਤੇ ਇਬਾਦਤ ਹੈ। ਬਾਦਸ਼ਾਹ ਫਰਮਾਉਂਦੇ ਨੇ ਵਜ਼ੂ ਕਰਨ ਦੇ ਵੇਲੇ 12ਵੇਂ ਕੋ ਛੱਡੋ, ਸੈਰੀ ਕਰਨ ਦੇ ਵੇਲੇ 12ਵੇਂ ਕੋ ਛੱਡੋ, ਅਫਤਾਰੀ ਕਰਨ ਦੇ ਵੇਲੇ 12ਵੇਂ ਕੋ ਛੱਡੋ, ਹਰ ਮਜਲਿਸ 'ਚ 12ਵੇਂ ਕੋ ਛੱਡੀ, ਹਰ ਮਾਤਮਦਾਰੀ 'ਚ 12ਵੇਂ ਕੋ ਛੱਡੀ, ਹਰ ਨਮਾਜ਼ 'ਚ 12ਵੇਂ ਕੋ ਛੱਡੀ। ਕੁਝ ਨਹੀਂ ਥੀਂਦਾ ਨਮਾਜ਼ ਕੋ। ਚਲੋ ਜਿਹੜੇ ਬੈਠੇ ਹੀ ਬਜੇ ਕੋ, ਉਹਨਾਂ ਕੋ ਕਿਆ ਪਤਾ ਮੈਂ ਕਿਆ ਪੜ ਗਿਆ। ਹਾਂ ਜਿਹੜੇ ਬੈਠੇ ਹੀ ਪਰੇਸ਼ਾਨ ਹੋ ਵੀ ਕਿਆ ਖੜਾ ਪੜਦੇ, ਉਹਨਾਂ ਕਿਆ ਪਤਾ ਮੈਂ ਕਿਆ ਪੜ ਗਿਆ। ਮਿਹਰਬਾਨੀ ਮੇਰਾ ਬਛੜਾ, ਹਾਏ ਦਰੀ ਹਰ ਨਮਾਜ਼ 'ਚ 12ਵੇਂ ਕੋ ਛੱਡੀ, ਸਹਿਰੀ ਕਰਨ ਦੇ ਵੇਲੇ 12ਵੇਂ ਕੋ ਹੱਕਲ ਮਾਰੀ, ਅਫਤਾਰੀ ਕਰਨ ਦੇ ਵੇਲੇ 12ਵੇਂ ਦੇ ਨਾਂ ਦਾ ਸੱਡ ਮਾਰੀ, ਹੱਜ ਤੇ ਵਹਿੰਦੇ ਵੇਲੇ 12ਵੇਂ ਦੇ ਨਾਂ ਦਾ ਸੱਡ ਮਾਰੀ, ਆਰਾਮ ਬਧੇਂਦੇ ਵੇਲੇ 12ਵੇਂ ਦੇ ਨਾਂ ਦਾ ਸੱਡ ਮਾਰੀ, ਜਿਹਾਦ ਵਾਸਤੇ 12ਵੇਂ ਦੇ ਨਾਂ ਦਾ ਸੱਡ ਮਾਰੀ, ਸਦਕਾ ਦੇਵੀ ਤਾਂ 12ਵੇਂ ਦੇ ਨਾਂ ਦਾ ਸੱਡ ਮਾਰੀ। ਤੇ ਬੜਾ ਮੌਕਾ ਹੀ, ਅਗਲਾ ਮਹੀਨਾ ਮਾਹੇ ਸਯਾਮ ਜੇ ਗੁਸਲੇ ਦਿੰਦਾ, ਵੱਡਾ ਮੌਕਾ ਹੀ ਗੁਨਾਹ ਬਖਸ਼ਵਾਉਣ ਦਾ। ਬਸ ਅੱਲਾ ਇੰਤਜ਼ਾਰ ਬੈਠਾ ਕਰਦੇ ਵੀ ਅਲੀ ਵਾਲਾ ਇੱਕ ਵਾਰੀ ਅਸ ਤੱਕ ਫਿਰੁੱਲਾ ਤਾਂ ਆਖੇ। ਪਤਾ ਨਹੀਂ ਮੈਂ ਕਿਆ ਖੜਾ ਪੜਦਾ, ਸਾਰੇ ਬੁਲਾਏ ਹਾਏ ਦਰੀ ਹੁਸੈਨ ਜਾਫਰ, ਇਹ ਨੌਕਰੀਆਂ ਕਬੂਲ ਆਉਣੇ ਖਾਲੇ ਕੇ ਅਕਬਰ। ਉਹ ਬਚੜੇ ਬਹੁ ਮਿਹਰਬਾਨੀ ਕਰੋ, ਠੀਕ ਕਰਕੇ ਬਹੁ, ਤੂੰ ਜਦ ਬਲਾਵੇਂ ਥੱਕ ਵੇ ਸੀ, ਗੱਲ ਸਮਝ ਆਈ। ਖਾਲੇ ਕੇ ਅਕਬਰ ਮਾਸੂਮ ਫਰਮਿੰਦਨ ਇੰਤਜ਼ਾਰ ਪਿਆ ਕਰਦੇ ਈ ਮਹੀਨੇ 'ਚ ਵੀ ਅਲੀ ਵਾਲਾ ਇਵੇਂ ਅਸ ਤੱਕ ਫਿਰੁੱਲਾ ਤਾਂ ਆਖੇ। ਮੈਂ ਤੇਰੇ ਆਖਣ ਦੀ ਦੇਰ ਹੈ, ਉਹਦੇ ਬਖਸ਼ਣ 'ਚ ਢੇਲ ਕਾਹੀ ਨਹੀਂ। ਅੱਛਾ ਦੇਰ ਖਾਦੇ ਪੀ ਰੋ ਲੈਂਦੇ ਜਾਂ ਕਹੀ ਕੋਲ ਪੁੱਛਣਾ ਹੋਵੇ। ਉਹ ਅਲਾ ਕੁੱਲ ਸ਼ੈਨ ਕਦੀਰ ਹੈ, ਉਹ ਕੋ ਕਹੀ ਕੋਲ ਪੁੱਛਣੇ ਬਈ ਕੋ ਬਖਸ਼ਾਂ ਜਾਂ ਨਾ ਬਖਸ਼ਾਂ। ਹਾਂ ਉਹ ਮੁਮਕਿਨਾਤ ਦਾ ਮਾਲਿਕ ਹੈ, ਉਹ ਕਿਹੜਾ ਵੱਡਾ ਮੇਰੇ ਕੋ ਕਿਆ ਪਤਾ ਚੰਦੇ ਅੱਗੋਂ ਅਲੀ ਝੁਕਿਆ ਪਿਆ ਹੋਵੇ। ਹਾਏ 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 ਅਰਮਾਨ ਦੀ ਬਾਈ, ਅਰਮਾਨ ਦੀ ਬਾਈ ਊਂ ਜਵਾਨ ਜਿਹੜਾ ਨਹੀਂ ਬੋਲਿਆ ਜਾਂਦੀ ਬਾਰ ਗਾਹ 'ਚ ਅਲੀ ਸਜਦਾ ਗੁਜ਼ਾਰ ਹੋਵੇ। ਕੌਣ ਫੈਸਲਾ ਕਰੇ ਜੋ ਕਿਹੜਾ ਵੱਡਾ, ਉਹਦੀ ਜ਼ਾਤ ਕਿਆ ਹੈ ਕੌਣ ਲਾ ਸਕਦੇ, ਜਿਹਦੇ ਸਾਹਮਣੇ ਚੋਲਾਂ ਛੁੱਕੇ ਪਏ ਹੋਣ। ਮੌਕੇ ਹੀ ਕੁਰਾਨ ਦੀ ਕਸਮ ਹੈ, ਮਾਏ ਸਯਾਮ 'ਚ ਗੁਨਾਹ ਮਾਫ ਕਰਾਉਣ ਦਾ ਤੇਰਾ ਸਾਦਿਕ ਇਮਾਮ ਫਰਮਾਉਂਦੇ, ਬੰਦਾ ਤੇਰੇ ਸਾਦਿਕ ਇਮਾਮ ਦੀ ਬਾਰ ਗਾਹ 'ਚ ਆ ਤੇ ਮੈਂ ਹੱਥ ਬਚ ਕੇ ਬਾਦਸ਼ਾਹ ਕਹੀ ਨਹੀਂ ਤੂੰ ਭੁੱਖਾਂ, ਖਾਵਣ ਕੋ ਟੁੱਕਰ ਕਹਿ ਨਹੀਂ ਕੋਈ, ਅਮਲ ਦੱਸੋ ਆਕੋ, ਮਿਹਰਬਾਨੀ ਕਰੋ ਆਕੋ, ਕਰੀਮ ਹੀ ਕਰੂਆ। ਫਿਰ ਮੈਂ ਸਦਕਾ ਦਿੱਤਾ ਕਰ, ਬੰਦਾ ਚੁੱਪ ਕਰਕੇ ਲਗਾ ਗਿਆ। 15-20 ਬੰਦੇ ਬੈਠੇ ਹਨ ਤੇ ਮਜਮੇ ਚੂਹਾ ਕੇ ਸੋਣਾ, ਖਾਵਣ ਕੋ ਟੁੱਕਰ ਕਹਿ ਨਹੀਂ, ਤੇ ਬਾਦਸ਼ਾਹ ਫਿਰ ਮੈਂ ਸਦਕਾ ਦਿੱਤਾ ਕਰ, ਕਿਆ ਕਰਿਆ ਮਸਕੀਨ, ਚੁੱਪ ਕਰਕੇ ਲਗਾ ਗਿਆ। ਅਗਲੀ ਦੀਵਾਨ ਆਖਿਸ ਬਾਲ ਭੁੱਖੇ ਵਧੇ ਮਰਦੇ ਨੇ, ਟੁੱਕਰ ਕੋ ਲਾਉਂਦੇ ਵਧੇ ਹੈ। ਫਿਰ ਮੈਂ ਸਦਕਾ ਦਿੱਤਾ ਕਰ, ਤਰੀ ਸ਼੍ਰੀ ਮਹਾਰਾਜ ਆਖੇ ਸੇ ਫੱਟੇ ਕੱਪੜੇ ਪਈ ਵਧੇ, ਬਾਲਾਂ ਦੇ ਕੱਪੜੇ ਪੂਰੇ ਕਹਿ ਨਹੀਂ। ਫਿਰ ਮੈਂ ਸਦਕਾ ਦਿੱਤਾ ਕਰ, ਆਮ ਬੰਦਾ ਹੀ ਉਹਦੀ ਬਿਸਾਤ ਮੁੱਕ ਗਈ, ਫੱਟ ਪਿਆ ਪੇਰਾਂ ਤੇ ਵਹੀਂ ਡਿੱਠਿਆ। ਕਹੀ ਆਪਣਾ ਰਸੂਲ, ਮੈਂ ਤੁਹਾਡੇ ਕੋਲ ਇਹ ਤਵੱਕੋ ਤਾਂ ਨਹੀਂ ਕਰਦਾ ਵੀ ਖੁਦਾ ਨਾ ਖਾਸਤਾ ਤੁਸੀਂ ਮੇਰੇ ਨਾਲ ਮਜ਼ਾਕ ਪੇ ਕਰਦੇ ਹੋ, ਲੇਕਿਨ ਮੇਰਾ ਜ਼ਰਫ ਜਵਾਬ ਦੇ ਗਏ। ਮੈਂ ਤਾਂ ਘਰ ਟੁੱਕਰ ਕਹਿ ਨਹੀਂ, ਬਾਲ ਰੋਟੀ ਕੋਲ ਲਾਉਂਦੇ ਵਧਦੇ, ਮੇਰੇ ਕੱਪੜੇ ਫੱਟੇ ਹੋਏ, ਟੁੱਕਰ ਹੈ ਕੋਈ ਨਾ, ਬਾਲਾਂ ਕੋ ਮੌਤ ਹੀ ਪਈ ਹੈ। ਮੈਂ ਰੋਜ਼ ਜਨਾਬ ਕੋਲ ਸੈਨਾ ਘਰ ਰੁਕਰ ਕਹਿ ਨਹੀਂ, ਰੋਜ਼ ਜਨਾਬ ਮੈਂ ਕੋਦਿਨ ਸਦਕਾ ਦਿੱਤਾ ਕਰ, ਚਲਾ ਸ਼ਾਹੀ ਕਹਿ ਨਹੀਂ ਮੇਰੇ ਘਰ 'ਚ, ਸਦਕਾ ਕੀ ਬਣੇਵਾਂ। ਕੁਰਾਨ ਦੀ ਕਸਮ ਹੈ ਤੇਰੇ ਅੰਦਰ ਅਲੀ ਹੋਇਆ ਤਾਂ ਤੂੰ ਉੱਠੀ ਕੇ ਬੋਲੇ ਸੈਨ, ਵਰਨਾ ਤੇਰੀ ਆਪਣੀ ਕਿਸਮਤ ਵੇਲਾ ਆਪਣਾ ਮੁਕੱਦਰ। ਚਲਾ ਤੀਜੀ ਵਾਰੀ ਆਖੇ ਨਾ, ਚਲਾ ਮੇਰੇ ਘਰ ਟੁੱਕਰ ਹੀ ਕਹਿ ਨਹੀਂ, ਸਦਕਾ ਕੀ ਹਲੇਵਾਂ, ਚਲਾ ਲਏ ਮੇਰੇ ਮੌਲਾ ਕੋ। ਇਹਦੀ ਆਖੇ ਚੱਕ ਪਾ ਕੇ ਫਰਮਾਉਂਦੇ, ਤੂੰ ਕਹੀਂ ਅਲੀ ਉਨ ਵਲੀਉੱਲਾ ਪੜ੍ਹਨ ਵਾਲੇ ਦੇ ਪਾਸੇ ਦੇਖ ਕੇ ਮੁਸਕਰਾ ਹੀ ਨਹੀਂ ਸਕਦਾ। ਤੁਹਾਡੇ ਸੁਣਨ ਦੀ ਕਿਆ ਬਾਤ ਹੈ, ਤੁਹਾਡੇ ਬੋਲਣ ਦੀ ਕਿਆ ਬਾਤ ਹੈ, ਤੁਹਾਡੇ ਮਿਆਰ ਦੀ ਕਿਆ ਬਾਤ ਹੈ ਜੀ ਮੇਰਾ ਬਛੜਾ। ਕਈ ਅਲੀ ਨੂੰ ਲੱਪਣ ਵਾਲੇ ਪਾਸੇ ਦੇਖ ਕੇ ਤੂੰ ਮੁਸਕਰਾ ਹੀ ਨਹੀਂ ਸਕਦਾ। ਕਾਇਨਾਤ ਦਾ ਬਿਹਤਰੀਨ ਸਦਕਾ ਡੂ ਅਲੀ ਵਾਲੇ ਇੱਕ ਬੇਕ ਮੁਸਕਰਾਉਂਦੇ ਮਿਲਣ।
ਮੈਂ ਬਿਸਮਿਲਾ ਕਰਾਂ ਬਜ਼ੁਰਗੋ, ਮਿਲਣਾ ਤਾਂ ਮੱਥੇ ਤੇ ਵੱਟ ਵਾ ਕੇ ਮਿਲਣਾ ਤਾਂ ਹੁੰਦੇ ਕਿਆ ਲੈ ਇਹੀ ਮਿਲਣਾ ਤੇ ਸੋਹਣਾ ਕਰਕੇ ਬਿਸਮਿਲਾ ਜਾਓ ਓਲੀ ਮਦਦ ਹਾਏ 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 ਇਹ ਮਿਲਣ ਦੀ ਬਾਤ ਹੀ ਬਈ ਹੈ ਇਹ ਕੁਰਾਨ ਦਾ ਵਾਸਤੇ ਹੀ ਕੋ ਠੀਕ ਕਰਾਵੇ ਮੈਂ ਗੁਲਕ ਦੇ ਕੇ ਮਦਰਸੇ ਚੋ ਚਾਹੀ ਗਾਜ਼ੀ ਦਾ ਨਾਮ ਮੰਨੇ ਹਾਂ ਦਰੂਦ ਪੜਾਇਆ ਮਿਲ ਕੇ ਬੁਲੰਦ ਆਵਾਜ਼ ਨਾਲ ਵੱਡਾ ਔਖਾ ਕੀਤਾ ਜੀ ਮੈਂ ਅੱਛਾ ਠੀਕ ਬਸ ਠੀਕ ਹੈ ਠੀਕ ਹੈ ਜਵਾਨੀ ਹੋ ਗਈ ਹੁਸੈਨ ਖੈਰ ਕਰੇ ਬਸ ਮੁੱਕ ਗਈ ਵੀ ਮੇਰੀ ਨੌਕਰੀ ਇੱਕ ਜੁਮਲਾ ਮੈਂ ਤੁਹਾਨੂੰ ਸਮਝਾਉਣੇ ਰਾਜ਼ੀ ਰਵੈ ਮੈਂ ਨੌਕਰ ਹਾਂ ਮੈਂ ਸਲਾਮ ਪੜਸਾਂ ਘਬਰਾਓ ਨਾ ਮੈਂ ਸਲਾਮ ਪੜਸਾਂ ਬਿਸਮਿਲਾ ਕਰ ਮੇਰੀ ਗੱਲ ਸਮਝ ਆਉਂਦੀ ਪਈ ਬਿਹਤਰੀਨ ਸਦਕਾ ਹੈ ਡੂ ਮੋਮਿਨ ਇੱਕ ਬੇ ਕੋ ਹੱਸਦੇ ਮਿਲਣ ਮੁਸਕੁਰਾਉਂਦੇ ਮਿਲਣ ਨਾਰਾਜ਼ ਤਾਂ ਕਿੱਥੇ ਬੈਠੇ ਹੋ ਜੁਮਲਾ ਇੱਕ ਵੀ ਆਖੀ ਵਜਾ ਇਵੇਂ ਚੰਦ ਚੜ੍ਹੇ ਨਾ ਮਾਏ ਸਯਾਮ ਦਾ ਤੇ ਯਕਮ ਰਮਜ਼ਾਨ ਆਈ ਤੇ ਮੇਰਾ ਮਸ਼ਹਦ ਦਾ ਬਾਦਸ਼ਾਹ ਮਿੰਬਰ ਤੇ ਤਸ਼ੀਫ ਫਰਮਾਨ ਖੁਰਾਸਾਨ ਤੇ ਮਾਏ ਸਯਾਮ ਦੀ ਇੱਜ਼ਤ ਔਰ ਅਜ਼ਮਤ ਤੇ ਗੁਫਤਗੂ ਕਰਦੇ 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 ਫਿਰ ਮੈਨੇ ਨਸੀਬਾਂ ਲਾਇਓ ਬੰਦਾ ਜਿਹੜਾ ਇਹ ਮਹੀਨੇ 'ਚ ਘੱਟ ਤੋਂ ਘੱਟ 30 ਮੋਮਨਾਂ ਦਾ ਰੋਜ਼ ਅਫਤਾਰ ਕਰਾਵੇ ਨਸੀਬਾਂ ਲਾਇਓ ਬੰਦਾ ਜਿਹੜਾ ਘੱਟ ਤੋਂ ਘੱਟ 30 ਮੋਮਿਨੀਨ ਦੀ ਅਫਤਾਰੀ ਕਰਾਵੇ ਵਿੱਚੋਂ ਇੱਕ ਮਸਕੀਨ ਉੱਠੀ ਖੜਾ ਤੂੰ ਆਖੇ ਬਾਦਸ਼ਾਹ ਤੁਸੀਂ ਤਾਂ ਸੁਲਤਾਨ ਏ ਮੁਅੱਜ਼ਮ ਹੋ ਮੁਮਕਿਨਾਤ ਦੇ ਬਾਦਸ਼ਾਹ ਹੋ ਅਫਤਾਰੀ ਦੇ ਖਰਚੇ ਦਾ ਕੋਈ ਹੈ ਅੰਦਾਜ਼ਾ ਜਨਾਬ ਨੂੰ ਤੂੰ ਆਖੇ ਅਫਤਾਰੀ ਜਿਹੜੇ ਵੇਲੇ ਕਰਨੀ ਪਾਉਂਦੀ ਹੈ ਤਾਂ ਪਤਾ ਨਹੀਂ ਕੋਈ ਕਚੋਰੀਆਂ ਅਤੇ ਪਕੌੜੇ ਅਤੇ ਯੇ ਅਤੇ ਵੋ ਅਤੇ ਇਹ ਦੁੱਧ ਅਤੇ ਫਲਾਣੀ ਸ਼ਾਹ ਅਤੇ ਫਲਾਣੀ ਸ਼ਾਹ ਨਾ ਹੋਵੇ ਅਫਤਾਰੀ ਕੋਈ ਨਹੀਂ ਕਰੇ ਰਾਜ ਦੀ ਗਰੀਬ ਦੀ ਜੇਬ ਵਿੱਚ ਗੁੰਜਾਇਸ਼ ਨਾ ਹੋਵੇ ਉਹ ਕਿ ਕਰੇ ਬਾਦਸ਼ਾਹ ਵਰਮੇ ਦੀ ਜੇਬ ਵਿੱਚ ਗੁੰਜਾਇਸ਼ ਨਾ ਹੋਵੇ ਉਹ ਅਫਤਾਰੀ ਦੇ ਟਾਈਮ 'ਤੇ ਇੱਕ ਨਮਕ ਦੀ ਡੱਲੀ ਰੱਖੇ ਸੱਜੇ ਹੱਥ 'ਤੇ ਖੱਬੇ ਹੱਥ 'ਚ ਪਾਣੀ ਦਾ ਗਿਲਾਸ ਚਾਵੇ ਅਤੇ ਕਈ ਮੋਮਿਨ ਦੇ ਬੂਹੇ 'ਤੇ ਵੱਜ ਕੇ ਹੱਕਲ ਮਾਰੇ ਉਹ ਫਲਾਂ ਆਪਣੇ ਫਲਾਂ ਘਰੋਂ ਬਹਿਰਾ ਅਤੇ ਮੋਮਿਨ ਬਹਿਰਾ ਵਿੱਚ ਕਹਾਂ ਕਿ ਇਹ ਨਮਕ ਹੀ ਇਹ ਪਾਣੀ ਹੀ ਮੇਰੀ ਤਰਫੋਂ ਰੋਜ਼ ਅਫਤਾਰ ਕਰ ਮੇਰੀ ਤਰਫੋਂ ਰੋਜ਼ ਅਫਤਾਰ ਕਰ ਵਸ ਲਾ ਜੋ ਤੂੰ ਨਾ ਬੋਲੇ ਹੱਥ ਰੱਖ ਬਹੁ ਮੂੰਹ 'ਤੇ ਊਂ ਅੱਗੇ ਬਾਦਸ਼ਾਹ ਜੋ ਥੀ ਹੋਏ ਭਲਾ ਨਮਕ ਦੀ ਡੱਲੀ ਅਤੇ ਪਾਣੀ ਦੇ ਗਿਲਾਸ 'ਤੇ ਕੋਈ ਬੰਦਾ ਰਾਜ਼ੀ ਥੀਂਦੇ ਪਰ ਮੈਂ ਬਦ ਨਸੀਬ ਹੈ ਉਹ ਬੰਦਾ ਜਿਹੜਾ ਸਾਰੀ ਡਾਢੀ ਦੇ ਹੱਕ ਮਾਹਰ 'ਤੇ ਰਾਜ਼ੀ ਨਹੀਂ ਸੀ ਸੁਣਨ ਦੀ ਕਿਆ ਬਾਤ ਹੈ ਮੈਂ ਨੌਕਰ ਹਾਂ ਰਾਜ਼ੀ ਰਵੈ ਮੈਂ ਨੌਕਰ ਹਾਂ ਜੀ ਵੀਰ ਹੁਣ ਸਲਾਮ ਹੀ ਹੱਥ ਕੋ ਜੀਵੋ ਮੇਰੇ ਬੱਚੇ ਬਦ ਕਿਸਮਤ ਹੈ ਉਹ ਬੰਦਾ ਜਿਹੜਾ ਸਾਰੀ ਡਾਰੀ ਦੇ ਹੱਕ ਮਾਹਰ ਤੇ ਰਾਜ਼ੀ ਨਹੀਂ ਥੀਂਦਾ ਕਦਮ ਕਦਮ ਤੇ ਕਦਮ ਕਦਮ ਤੇ ਦੀਨ ਸਿਖਾਇਆ ਆਲੇ ਮੁਹੰਮਦ ਕੋਈ ਜ਼ਰੂਰੀ ਨਹੀਂ ਵੀ ਤੇਰੇ ਕੋਲ ਕਾਲਾ ਬੱਕਰਾ ਹੋਵੇ ਤਾਂ ਸਦਕਾ ਦੇ ਨਾ ਸ਼ਰੀਅਤ ਵਿੱਚ ਕਾਲੇ ਬੱਕਰੇ ਦੀ ਕੋਈ ਕੈਦ ਕਹਿਣੀ ਇਹ ਵਿੱਚ ਕੁਝ ਲੋਕਾਂ ਦੀ ਆਪਣੀ ਕੈਦ ਹੈ ਵੀ ਬੱਕਰਾ ਇੱਥੇ ਹੀ ਪੁੱਛਿਆ ਵੰਜੋ ਸਦਕਾ ਥੀ ਗਿਆ ਸ਼ਰੀਅਤ ਵਿੱਚ ਕੋਈ ਕਾਲਾ ਬੱਕਰਾ ਜ਼ਰੂਰੀ ਨਹੀਂ ਬੱਕਰੀ ਵਾਸਤੇ ਸਦਕੇ ਵਾਸਤੇ ਹੋਵੇ ਜਿਹੜਾ ਬੰਦਾ ਫਰਦਾ ਹੋਵੇ ਉਹ ਭਾਵੇਂ ਮੰਜੀ ਕੋ ਲੇਵੇ ਸਦਕੇ 'ਚ ਉਹ ਬੁਰਾਈ ਥੋੜ੍ਹੀ ਹੈ ਗਰੀਬਾਂ 'ਚ ਵੰਡਣਾ ਹੀ ਹੈ ਨਾ ਕੈਦ ਕਹਿਣੀ ਵੀ ਹਰ ਹਾਲ 'ਚ ਕਾਲਾ ਬੱਕਰਾ ਹੀ ਘੁੰਮਣੇ ਹਾਂ ਮੁਸਕੁਰਾਹਟ ਹੀ ਤੇਰੀ ਜਿਹੜੀ ਹੈ ਉਹ ਆਲੇ ਮੁਹੰਮਦ ਦੀ ਬਾਰਗਾਹ 'ਚ ਕਬੂਲ ਹੈ ਕਿ ਤੇਰੇ ਦਿਲ ਨਾਲ ਹੋਵੇ ਮੁਨਾਫਕਾਂ ਨਾਲ ਮੁਸਕੁਰਾਹਟ ਨਾ ਹੋਵੇ ਮੇਰੀ ਇੱਕ ਗੱਲ ਯਾਦ ਰੱਖੀ ਮੁਨਾਫੇ ਕੋਲੋਂ ਕਾਫਿਰ ਚੰਗਾ ਹੀ ਜਾਂ ਮੰਨ ਖੇਨ ਜਾਂ ਨਾ ਮੰਨ ਇਹ ਮੰਨ ਕੇ ਨਾ ਮੰਨਣ ਵਾਲਾ ਕੰਮ ਨਾ ਕਰੇ ਅਬੂ ਸੁਫੀਆਨ ਦਾ ਕੰਮ ਹਾਏ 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 ਹਾਂ ਹਾਏ ਦਰੀ ਖਤਮ ਬਸ ਇਵੇਂ ਗੁਫਤਗੂ ਪੀਰ ਕੋਲ ਖੜਿਆ ਸੇ ਨੌਕਰੀ ਵਾਲੀ ਗੱਲ ਹੈ ਜ਼ਾਕਰੀ ਵਾਲੀ ਗੱਲ ਨਹੀਂ ਹਰ ਸਾਹ ਨਾਲ ਸੱਦੇ ਬਾਰਵੇਂ ਕੋ ਹਰ ਨਮਾਜ਼ ਸੱਦੇ ਬਾਰਵੇਂ ਕੋ ਹਰ ਮਹਿਲੇ ਸੇ ਸੱਦੇ ਬਾਰਵੇਂ ਕੋ ਹਰ ਮਾਤਮਦਾਰੀ ਸੱਦੇ ਬਾਰਵੇਂ ਕੋ ਹਰ ਸਜਦੇ ਸੱਦੇ ਬਾਰਵੇਂ ਕੋ ਅਜ਼ਾਨ ਦੇਵਣ ਤੋਂ ਪਹਿਲੇ ਸੱਦੇ ਬਾਰਵੇਂ ਕੋ ਅਕਾਮਤ ਆਖਣ ਤੋਂ ਪਹਿਲੇ ਸੱਦੇ ਬਾਰਵੇਂ ਕੋ ਵਜ਼ੂ ਕਰਨ ਤੋਂ ਪਹਿਲੇ ਸੱਦੇ ਬਾਰਵੇਂ ਕੋ ਤੇ ਨਾ ਚਾ ਚਾ ਕੇ ਸੱਦੇ ਮੌਲਾ ਤਸ਼ੀਫ ਖਿਨਾਓ ਸਾਹਿਬ ਉਲ ਅਮਰ ਤਸ਼ੀਫ ਖਿਨਾਓ ਇਮਾਮ ਜ਼ਮਾਨਾ ਤਸ਼ੀਫ ਖਿਨਾਓ ਅਸਾਂ ਲਾਉਂਦੇ ਵਧੇ ਅਸਾਂ ਸਿੱਖਦੇ ਵਧੇ ਇਹ ਮਿੰਬਰ ਦੇ ਖਿਲਾਫ 'ਚ ਮੇਰਾ ਹੱਥ ਹੈ ਬਿਸਮਿਲਾਹਿ ਰਹਿਮਾਨ ਰਹੀਮ ਲਾ ਇਲਾ ਇਲੱਲਾ ਮੁਹੰਮਦ ਰਸੂਲੁੱਲਾ ਅਲੀ ਵਲੀਉੱਲਾ ਕਲੇਮਾ ਪੜ੍ਹ ਕੇ ਪਿਆਦਾਂ ਤੇਰੀ ਦਾਦ ਵਾਸਤੇ ਕੂੜ ਮਾਰਾਂ ਹੁਸੈਨ ਦਾ ਜ਼ਾਕਰ ਹੀ ਸ਼ੁਮਾਰ ਨਾ ਥੀਵਾਂ ਬਾਰਵੇਂ ਦਾ ਐਲਾਨ ਹੀ ਜਿਹੜਾ ਮੇਰਾ ਨਾਂ ਚੇਂਦੇ ਚੇਂਦੇ ਮੇਰੇ ਨਾਂ
ਨਾਂ ਦੀ ਤਸਮੀ ਪੜ੍ਹਦੇ ਪੜ੍ਹਦੇ ਮੈਂ ਕੋ ਹਕਲਾਂ ਲੈਂਦੇ ਲੈਂਦੇ ਮੈਂ ਕੁਛ ਲੈਂਦੇ ਸੁਣਦੇ ਮੇਰੇ ਨਾਂ ਦੀ ਮਾਲਾ ਜਪਦੇ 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 ਯਾ ਸਾਹਿਬ ਅਲ ਅਮਰ ਆਧੇ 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 ਈ ਦੁਨੀਆ ਤੂੰ ਲਗਾ ਗਿਆ ਕਬਰ ਚ ਵੰਜ ਕੇ ਸੰਭ ਪਿਆ ਮੈਂ ਸੱਚੀ ਮਾਂ ਦਾ ਪੁੱਤਰ ਵਾਅਦਾ ਕਰੇ ਨਾ ਜਦ ਮੈਂ ਆਸਾਂ ਮੈਂ ਨਾ ਚਾਹ ਕੇ ਕੁਸਲੇ ਸਾਂ ਥੱਕੇ ਬੰਦੇ ਦਾ ਮੈਂ ਨਾਮ ਨੀ ਤੇ ਮੇਰਾ ਪੰਥ ਹੀ ਦੇਖੇ ਬਈ ਜਿਹੜੇ ਪਿੱਛੇ ਬੈਠੇ ਹੱਥ ਚਵਾਏ ਹਾਏ ਦਰੀ ਮੁਮਕਿਨਾਤ ਦਾ ਆਖਰੀ ਬਾਦਸ਼ਾਹ ਪਿਆ ਦੇ ਜਿਹੜਾ ਮੇਰੇ ਨਾਂ ਦੀ ਮਾਲਾ ਜਪਦੇ ਜਪਦੇ ਦੁਨੀਆਂ ਤੋਂ ਲਗਾ ਗਿਆ ਜਦਾਂ ਮੈਂ ਆਸਾਂ ਮੈਂ ਉਹਦਾ ਨਾਂ ਚਾਹ ਕੇ ਗੁਸਰੇ ਸਾਂ ਇਹ ਇਲਾਕੇ 'ਚ ਯਕੀਨਨ ਸੁਣਾ ਮੈਂ ਤੂੰ ਕੇ ਕੋਟ ਅੱਧੂ ਤੱਕ ਅਜ਼ਾਦਾਰੀ ਦਾ ਮਰਕਜ਼ ਹੈ 13 ਰਜਬ ਕੋ ਜਸ਼ਨ ਹੁੰਦੇ ਈਦ ਹੁੰਦੀ ਹੈ 3 ਸ਼ਾਬਾਨ ਕੋ 4 ਕੋ 11 ਕੋ 15 ਕੋ ਕਿੱਥੋਂ ਹੁੰਦੀ ਹੈ ਯਾ ਅੱਲਾ ਦੇ ਘਰ ਯਾ ਮੌਲਾ ਦੇ ਘਰ ਯਾ ਆਪਣੇ ਘਰ ਚੌਥੀ ਜਾਤ ਕਹਿਣੀ ਨਾ ਇਮਰਾਨ ਇਵੇਂ ਯਾ ਇਮਾਮ ਬਾੜੇ 'ਚ ਈਦ ਹੈ ਯਾ ਮਸਜਿਦ 'ਚ ਈਦ ਹੈ ਯਾ ਆਪਣੀ ਕੋਠੀ 'ਤੇ ਈਦ ਹੈ ਚੌਥੀ ਜਾ ਲਾਲਾ ਕਹਿਣੀ ਮਜਲਿਸ ਮੇਰੀ ਮੁੱਕ ਗਈ ਯਾ ਅੱਲਾ ਦੇ ਘਰ ਯਾ ਮੌਲਾ ਦੇ ਘਰ ਯਾ ਆਪਣੇ ਘਰ ਯਾ ਅੱਲਾ ਦੇ ਘਰ ਯਾ ਮੌਲਾ ਦੇ ਘਰ ਯਾ ਆਪਣੇ ਘਰ ਰੋਸ ਮਾਨੋ ਬੰਦਾ ਆਏ ਹੀ ਕਹਿ ਨਹੀਂ ਕਰੂੰ ਜਿਹੜਾ ਚੁੱਪ ਕਰ ਗਿਆ ਰੱਖ ਮੇਰੇ ਸਿਰ ਤੇ ਕੁਰਾਨ ਜਿਹੜਾ ਕਾਇਨਾਤ ਦਾ ਆਖਰੀ ਬਾਦਸ਼ਾਹ ਕਾਬੇ ਦੀ ਛੱਤ ਤੇ ਲਾਸੀ ਤੇ ਐਲਾਨ ਫਰਮੇ ਸੀ ਆਈਓ ਹੰਨਾਫ ਕਦ ਆਨਾ ਜੇ ਤੋ ਲੋਗੋ ਮੈਂ ਆ ਗਿਆ ਵਤ ਮਸੀਹ ਤੇ ਜੀਤ ਨਾ ਹੋ ਸੀ ਇਮਾਮ ਬਾੜੇ 'ਚ ਈਦ ਨਾ ਹੋ ਸੀ ਕੋਠੀਆਂ 'ਤੇ ਈਦ ਨਾ ਹੋ ਸੀ ਸ਼ੀਆ ਕਬਰਿਸਤਾਨ 'ਚ ਈਦ ਹੋ ਸੀ ਪਤਾ ਨਹੀਂ ਮੈਂ ਪੜ੍ਹਿਆ ਕਿ ਪਤਾ ਨਹੀਂ ਤਾਂ ਮੇਰੀ ਗੱਲ ਸਮਝੀ ਵੀ ਹੈ ਜਾਂ ਕਹਿਣਾ ਸ਼ੀਆ ਕਬਰਿਸਤਾਨ 'ਚ ਈਦ ਹੋ ਸੀ ਅਲੀਉਨ ਵਲੀਉਲਾ ਪੜ੍ਹਨ ਵਾਲੇ ਕਫਨ ਸਮੇਤ ਕਬਰਾਂ ਤੋਂ ਬਹਿਰਾ ਸਨ ਇੱਕ ਬੇ ਕੋ ਗੱਲ ਆ ਕੇ ਆਖਸਨ ਮੁਬਾਰਕ ਹੋਵੇ ਵਾਰਿਸ ਆ ਗਏ ਇੱਜ਼ਤ ਹੋਵੇ ਕਾਬੇ ਦੀ ਛੱਤ ਉਲਾਸੀ ਫਾਸਲੇ ਮੁਕਵੇ ਸੀ ਊ ਕਬਰ ਤੇ ਆਵਾ ਸੀ ਜਿਹਦਾ ਸਿਰਫ ਹੂੰ ਕੋ ਪਤਾ ਹੈ ਮੈਂ ਸਾਹਿਬ ਤਾਂ ਮੈਂ ਪੜ੍ਹ ਗਿਆ ਡੇਢ ਮਿੰਟ ਮੈਂ ਪੜ੍ਹਨੇ ਵੀ ਆ ਜਨਾਬ ਜਾਫਰ ਸਾਹਿਬ ਜਨਾਬ ਸਾਗਰ ਸਾਹਿਬ ਤੂੰ ਹੈ ਜ਼ਾਕਿਰ ਜਵਾਨ ਮੇਰੇ ਤੋਂ ਪਹੁੰਚਾਉਣਾ ਪੜਦਾ ਇਸ ਤਰ੍ਹਾਂ ਉਹਨੇ ਢੇਰ ਜ਼ਬਾਨ ਤਾਸੀਰ ਹੋਈ ਮੈਂ ਨੌਕਰ ਹਾਂ ਸਲਾਮ ਹੈ ਤੁਹਾਡੇ ਸਲਾਮ ਕੋ ਸਲਾਮ ਮਿਹਰਬਾਨੀ ਜੀ ਬਛੜਾ ਕਰਾ ਨਾ ਰੋਵੇਂ ਜਵਾਨ ਬਛੜਾ ਹੈ ਤੇ ਹੰਜ ਆ ਗਈ ਹੈ ਦਾੜੀ ਤੇ ਇੱਥਾਂ ਤਾਂ ਹੀ ਆ ਗਈ ਹੈ ਮੈਂ ਕੋਈ ਦੇਖ ਵਾਰੀ ਵੱਲ ਆਖ ਕਾਬੇ ਦੀ ਛੱਤ ਉਲਾਸਨ ਫਾਸਲੇ ਮੇਰੀ ਮਾਂ ਮੁੱਕ ਵੇ ਸਨ ਊ ਕਬਰ ਤੇ ਆਸੀ ਜਿਹਦਾ ਸਿਰਫ ਬਾਰਵੇਂ ਕੋ ਪਤਾ ਹੈ ਪਤਾ ਨਹੀਂ ਕਿਹੋ ਜਿਹੀ ਉਹ ਦੁੱਖੀ ਸਹਿਣ ਹੈ ਇਹਦੀ ਕਬਰ ਦੇ ਚਾਲੀ ਨਿਸ਼ਾਨ ਅਲੀ ਜੇ ਗੈਰਤਮੰਦ ਕੋ ਬਣਾ ਮੇਰਾ ਆਖਣਾ ਆਸਾਨ ਹੈ ਇਮਰਾਨ ਦਾੜਾ ਮਾਰ ਕੇ ਬੈਠੇ ਰਹੋ ਨਹੀਂ ਡੁਸਕੀਆਂ ਖਿਨ ਕੇ ਬੈਠੇ ਰਹਿੰਦੇ ਹੋ ਜੀਵੋ ਮੇਰਾ ਆਖਣਾ ਆਸਾਨ ਹੈ ਇਹ ਧੀਆਂ ਬੈਠੀਆਂ ਸ਼ਾਲ ਇਹਨਾਂ ਦੇ ਪਰਦੇ ਸਲਾਮਤ ਹੋਵੇ ਬਾਬਾ ਖਾਦਮ ਸ਼ਾਹ ਇਮਾਮ ਹੁਸੈਨ ਦਾ ਸਭ ਤੋਂ ਨਿੱਕਾ ਜ਼ਾਕਿਰ ਹਾਂ ਹੱਥ ਬੱਧੀ ਖਣਾ ਜੇ ਇਜਾਜ਼ਤ ਦੇਵੇਂ ਤਾਂ ਇੱਕ ਜੁਮਲਾ ਆਦਾਂ 18 ਸਾਲ ਦੀ ਉਮਰ ਜਿਹੜੀ ਹੁੰਦੀ ਹੈ ਨਾ ਧੀ ਦੀ ਹੋਵੇ ਜਾਂ ਪੁੱਤਰ ਦੀ ਮਸਤੂਰ ਦੀ ਹੋਵੇ ਜਾਂ ਮਰਦ ਦੀ ਜੀਵਨ ਕੋ ਦਿਲ ਕਰੇਂਦੇ ਮੈਂ ਮਸੈ ਵੀ ਪੜ ਗਿਆ ਜਿਹਨਾਂ ਕੋ ਸਮਝ ਆਈ ਉਹਨਾਂ ਦੀਆਂ ਚੀਖਾਂ ਹੀ ਨਿਕਲ ਗਈਆਂ 18 ਸਾਲ ਦੀ ਉਮਰ ਹੋਵੇ ਨਾ ਜਾਫਰ ਤੇ ਦਿਲ ਕਰੇਂਦੇ ਸ਼ਾਲਾ ਮੈਂ ਜੀਂਦਾ ਰਹਾਂ 18 ਸਾਲ 2 ਮਹੀਨੇ 7 ਜੀਂਦੀ ਆਈ ਮਾਂ ਹੁਸੈਨ ਦੀ ਤੇ ਆਧੀ ਅੱਲਾਹੁਮਾ ਅਜਲੀ ਵਫਾਤੀ ਮੇਰਾ ਅੱਲਾ ਮੇਰੇ ਕੋ ਜਲਦੀ ਸਰ ਗਿਆ ਮੇਰਾ ਅੱਲਾ ਮੇਰੇ ਕੋ ਵਾਪਸ ਨਹੀਂ ਆਉਂਦਾ ਤੇ ਕੋ ਮਾਤਮ ਤੂੰ ਬਹੁ ਅਮੀਰ ਹੀ ਅੱਲਾਹੁ ਅਕਬਰ ਅੱਲਾਹੁ ਅਕਬਰ ਜੀ ਜੀ 18 ਸਾਲ ਦੀ ਹੈ ਜੀ ਸੁਣੇ ਵੇ ਬਜ਼ੁਰਗ ਪਿਆ ਦਿਨ ਸਹਿਣ ਬਹੁ ਦੁਖੀ ਆਈ ਸਹੀ ਹੈ ਦਿਨ ਚਲੋ ਵਤ ਮੈਂ ਕਨੀਜ਼ ਦਾ ਪੁੱਤਰ ਹਾਂ ਮਿੰਬਰ ਦੀ ਕਸਮ ਮੈਂ ਬਾਵਜੂ ਖਾਣਾ ਉਹ ਸਹੀ ਹੈ ਦਿਨ ਤਾਂ ਮੈਂ ਬਾਹਨੀ ਦਾ ਵਾਲ ਹਾਂ ਨਾ ਆਖੇ ਨਾ ਤਾਂ ਮੈਂ ਕਦੇ ਅਗਲਾ ਜੁਮਲਾ ਨਾ ਆਖਾਂ ਇਮਾਮ ਹੁਸੈਨ ਦੀ ਕਸਮ ਨਾ ਆਖਾਂ 18 ਵਸੀਅਤਾਂ ਕੀਤੀਆਂ ਨੇ ਹੁਸੈਨ ਦੀ ਮਾਂ ਪਤਾ ਨਹੀਂ ਮੈਂ ਕਿਆ ਪੜ ਗਿਆ 18 ਵਸੀਅਤਾਂ ਕੀਤੀਆਂ ਨੇ ਮੇਰੀ ਸੈਣ ਅਲੀ ਦੇ ਪੈਰਾਂ ਤੇ ਹੱਥ ਰੱਖਿਆ ਸੀ ਯਾ ਅਲੀ ਮੈਂ ਕੋਸ਼ ਵਾਲਾ ਆਪਣੇ ਵੀ ਇੱਕ ਗੱਲ ਮੈਂ ਕਰਦਾ ਪਿਆ
ਇਹ ਪੂਰੇ ਮਜਮੇ ਜਿਤਨੇ ਸੈਯਦਾਦੇ ਬੈਠੇ ਬਾਬੇ ਖਾਦਮ ਸ਼ਾਹ ਸਮੇਤ, ਮੈਂ ਕਨੀਜ਼ ਦਾ ਪੁੱਤਰ ਹਾਂ, ਇਹ ਤੁਹਾਡੇ ਇਲਾਕੇ ਦਾ ਨੌਕਰ ਹਾਂ, 36 ਸਾਲ ਨੌਕਰੀ ਕੀਤੀ ਖਾਣਾ, ਜਾਮੇ ਜਾਫਰੀਆ ਮੁਫਤੀ ਜਾਫਰ ਸਾਹਿਬ ਮਰਹੂਮ ਆਲ ਅੱਲਾਹ ਮਕਾਮਹੁ ਦੇ ਕਦਮਾਂ ਤੋਂ ਮੈਂ ਸਫ਼ਰ ਸ਼ੁਰੂ ਕੀਤੇ, ਕੌਮ ਦੀ ਮਲਕਾ ਦੇ ਸ਼ਾਹਰ 'ਚ ਮੈਂ 5 ਸਾਲ ਰਿਹਾ, ਮੈਂ ਕੋਈ ਇਹ ਨਹੀਂ ਆਖਦਾ ਵੀ ਮੈਂ ਆਲੇ ਮਾਂ, ਲੇਕਿਨ ਮੈਂ ਹੱਥ ਬੱਧੀ ਖਾਣਾ, ਜੁਮਲਾ ਸਖ਼ਤ ਹੈ ਤਾਂ ਮੈਂ ਕੋਈ ਮਾਫ਼ ਕਰਾਏ, ਇਮਾਮ ਹੁਸੈਨ ਦੇ ਪੁੱਤਰਾਂ ਦੀ ਕਸਮ ਬਜ਼ੁਰਗੋ ਸੈਯਦ ਨਾ ਉੱਠੀ ਖੜੀ ਸੀ ਨਾ, ਮੈਂ ਕਦੀ ਨਾ ਆਖਾਂ, ਮੇਰੀਆਂ ਮਾਵਾਂ, ਮੇਰੀਆਂ ਭੈਣੀ, ਮੇਰੀਆਂ ਧੀਆਂ, ਸ਼ਾਇਦ ਹੀ ਜੁਮਲੇ ਦਾ ਇਹਨਾਂ ਮਰਦਾਂ ਕੋ ਪਤਨ ਲੱਗੇ, ਪੁੱਤਰ ਸਮਝ ਕੇ ਮੇਰੀਆਂ ਮਾਵਾਂ ਮੇਰੇ ਕੋਲ ਮਾਫ਼ ਹੀ ਕਰਾਏ, ਜਿਹੜੀਆਂ ਮਾਤਾਂ ਬੈਠੀਆਂ ਕਰਦੀਆਂ, ਅਤੇ ਹੁਸੈਨ ਦੀ ਅਮਲੀ ਆਈ ਬੈਠੀ ਕੋਈ ਪੁਰਸ਼ ਵਾਲੀ ਵੈ ਆਖ ਯਾ ਅਲੀ ਮੇਰੇ ਕੋਲ ਗੁੱਸਾ ਲਾ ਆਪਣੇ ਵੀ, ਅਤੇ ਯਾ ਅਲੀ ਤੇ ਕੋ ਮੇਰੀਆਂ ਧੀਆਂ ਦਾ ਵਾਸਤੇ, ਮੈਂ ਤੇਰੇ ਕੋਲ ਲੁਕੇਂਦੀ ਰਹੀ ਹਾਂ, ਮੇਰੇ ਕੋਲ ਹੌਲੇ ਹੱਥ ਲਾਵੀ, ਮੈਂ ਡਾਢੀ ਜ਼ਖਮੀ, ਪਤਾ ਨਹੀਂ ਉਹ ਬੰਦਾ ਕਿਉਂ ਮਜਲੇ ਸਜਾਏ ਬੈਠੇ, ਪਤਾ ਨਹੀਂ ਉਹ ਬੰਦਾ ਕਿਉਂ ਆਇਆ ਬੈਠੇ ਮਜਲੇ ਸੇ, ਜੇ ਗੁੱਡਾ ਆਂਦੇ ਮਾਤਮ ਦਾ ਤਾਂ ਉਹਨੇ ਹਾਇ ਨਹੀਂ ਕੀਤੀ, ਅੱਲਾਹ ਅਕਬਰ, ਅੱਲਾਹ ਕਲਾ ਨਾ ਰੋਵੇ ਜੀ ਪੀਰ ਜੀ ਜੀ, ਇਵੇਂ ਰੋਣਾ ਚਾਹੀਦਾ, ਜਿਵੇਂ ਦਾਣਾ ਮਾਰਗ ਜੀ ਮੈਂ ਨੌਕਰ ਜੋ ਹਾਂ, ਇਹੋ ਮਾਤਮ ਕਬੂਲ ਹੋਣਾ, ਜੀ ਮੈਂ ਨੌਕਰ ਜੋ ਹਾਂ, ਇਹ ਪੁੱਛਾ ਘਰ ਵੰਜ ਕੇ ਮਾਵਾਂ ਤੂੰ ਮੇਰੀ ਜੁਮਲੇ 'ਚ ਦਰਦ ਕਿਤਨਾ, ਅੱਗੇ ਜੀ ਆਲੀ ਮੇਰੇ ਕੋਲ ਗੁੱਸਾ ਲਾ ਆਪਣੇ ਵੀ, ਯਾ ਅਲੀ ਮੇਰੇ ਪੁੱਤਰਾਂ ਦਾ ਵਾਸਤੇ ਹੀ ਮੇਰੇ ਕੋਲ ਹੌਲੇ ਹੱਥ ਲਾਵੀਂ, ਯਾ ਅਲੀ ਮੈਂ ਬਹੁ ਜ਼ਖਮੀ ਹਾਂ, ਯਾ ਅਲੀ ਮੇਰੇ ਕੋਲ ਗੁੱਸਾ ਲਾ ਆਪਣੀ ਵਾਏ, ਯਾ ਅਲੀ ਮੇਰੇ ਕੋਲ ਕਫਨ ਆਪ ਰਿਵਾਏ, ਯਾ ਅਲੀ ਮੇਰਾ ਜਨਾਜ਼ਾ ਆਪ ਛਵਾਏ, ਯਾ ਅਲੀ ਮੇਰਾ ਜਨਾਜ਼ਾ ਆਪ ਪੜ੍ਹਾਏ, ਯਾ ਅਲੀ ਮੈਂ ਮਰਦੇ 'ਚੋਂ 7 ਬੰਦਿਆਂ ਦਾ ਨਾਂ ਫਿਜ਼ਾ ਕੋ ਦੱਸੇ, ਉਹਨਾਂ 'ਚੋਂ ਕਹੀਂ ਵੇ ਬੰਦੇ ਕੋ ਨਾ ਸਦਾਏ ਮੇਰੇ ਜਨਾਜ਼ੇ 'ਤੇ, ਯਾ ਅਲੀ ਮਸਤੂਰਾਤ 'ਚ ਡੂ ਮਸਤੂਰਾਤ ਦਾ ਨਾਂ ਲਿਖ ਕੇ ਦਿੱਤੀ ਵੀ ਨਹੀਂ ਆ, ਉਹਨਾਂ ਤੋਂ ਇਲਾਵਾ ਕੋਈ ਮਸਤੂਰ ਮੇਰੇ ਜਨਾਜ਼ੇ 'ਤੇ ਨਾ ਆਵੇ, ਯਾ ਅਲੀ ਅਹਿਸਾਨ ਕਰੀ ਮੇਰਾ ਜਨਾਜ਼ਾ ਬੰਦ ਤਾਬੂਤ ਬਣਾਵੀਂ, ਯਾ ਅਲੀ ਖੁੱਲ੍ਹੀ ਚਾਰ ਪਾਈ 'ਤੇ ਮੇਰੀ ਮਈਅਤ ਨਾ ਚਾਵੀਂ, ਅਤੇ ਕੁਛ ਸਮਝ ਆਈ ਹੋਵੇ ਆ ਤੂੰ ਉੱਠੀ ਕੇ ਮਾਤਮ ਕਰੇ ਆ, ਕੁਰਾਨ ਦੀ ਕਸਮ ਹੈ ਮੁੱਕ ਗਈ ਮਹਿਲੇ ਸਲੂ ਜਮਾਤ ਦੀ ਉਸਾਨੀ ਕਰਾਚੀ, ਤੇਲਾ ਮੈਂ ਜੁਮਲਾ ਆਖੇ ਪੂਰੀ ਕਰਾਚੀ ਉੱਠੀ ਕੇ ਮਾਤਮ ਕੀਤੇ, ਅੱਗ ਜੀ ਅਲੀ ਮੇਰਾ ਬੰਦ ਤਾਬੂਤ ਬਣਾਵੀਂ, ਮੇਰੇ ਕੋ ਅਸ਼ਮਾ ਬੰਦ ਤਾਬੂਤ ਬਣਾ ਕੇ ਦਿਖਾਏ, ਅਲੀ ਫਰਮਾਇਆ ਬਤੂਰ ਸਾਰੇ ਮਦੀਨੇ 'ਚ ਖੁੱਲ੍ਹਿਆਂ ਚਾਰ ਪਾਈਆਂ 'ਤੇ ਜਨਾਜ਼ੇ ਨੇ, ਤੇਰਾ ਬੰਦ ਤਾਬੂਤ ਕਿਉਂ ਬਣਾਵਾਂ, ਅੱਗ ਜੀ ਅਲੀ ਤੁਸਾਂ ਸ਼ੋਹਰੋ ਮਰਦੋ ਤੁਹਾਡੇ ਕੋਲ ਬਰਦਾਸ਼ਤ ਨੱਥੀ ਸਕਦੀ, ਯਾ ਅਲੀ ਮੈਂ ਵਜ੍ਹਾ ਨਾ ਰਸੇਂਦੀ, ਯਾ ਅਲੀ ਕਬਰ 'ਤੇ ਰੋਂਦਾ ਰਸੇ, ਅਲੀ ਫਰਮਾਇਆ ਨਾ ਬਤੂਲ ਤੇ ਕੋ ਮੇਰੀ ਇੱਜ਼ਤ ਦੀ ਕਸਮ ਨਾਸਤੇ ਦਾ ਬੰਦ ਤਾਬੂਤ ਕਿਉਂ ਬਣਾਵਾਂ, ਆ ਕੇਸ ਖੁੱਲ੍ਹਾ ਹੋਵੇ ਨਾ ਚਾਰ ਪਾਈ ਖੁੱਲ੍ਹੀ ਹੋਵੇ ਨਾ, ਜਨਾਜ਼ੇ 'ਚ ਆਉਣ ਵਾਲੇ ਲੋਕਾਂ ਕੋ ਮਰਨ ਵਾਲੇ ਦੇ ਹਾਲਾਤ ਦਾ ਪਤਾ ਲੱਗ ਪੈਂਦੇ, ਯਾ ਅਲੀ ਤੇਰੀ ਇੱਜ਼ਤ ਦੀ ਕਸਮ ਹੈ ਮੇਰੇ ਬਦਨ 'ਤੇ ਗੋਸ਼ਤ ਕੋਈ ਨਹੀਂ ਰਿਹਾ, ਯਾ ਅਲੀ ਮੇਰੇ ਕੋ ਬੰਦਿਆਂ ਦਰਵਾਜ਼ੇ 'ਤੇ ਇਤਨਾ ਮਾਰੇ, ਯਾ ਅਲੀ ਦਰ ਤੇ ਆ ਕੇ ਮੇਰੇ ਕੋ ਬੰਦਿਆਂ ਇਤਨਾ ਮਾਰੇ, ਕਈ ਮੇਰੇ ਕੋ ਤਮਾਚਾ ਮਾਰੇ, ਕਈ ਮੇਰੇ ਕੋ ਤਾਜ਼ੀਆਂ ਨਾ ਮਾਰੇ, ਕਈ ਮੇਰੇ ਕੋ ਪਲਦੀ ਹੋਈ ਲੱਕੇ ਨਾਲ ਮਾਰੇ, ਕਈ ਮੇਰੇ ਕੋ ਟੁੱਟੇ ਹੋਏ ਦਰਵਾਜ਼ੇ ਨਾਲ ਮਾਰੇ, ਯਾ ਅਲੀ ਤੇਰੀ ਗੈਰਤ ਦੀ ਜੀ, ਬਹੁ ਅਮੀਰ ਬੰਦਾ ਹੀ ਮਹਿਲੇ ਸੱਚ, ਬਹੁ ਅਮੀਰ ਹੈ ਜੇ ਕੋ ਹੱਥ ਮਾਰਨਾ ਨਹੀਂ ਆਉਂਦਾ ਉਹ ਸਿਰ ਤਲੇ ਜਾ ਕਰੇ, ਅੱਗ ਦੀ ਆਲੀ ਤੇਰੀ ਇੱਜ਼ਤ ਦੀ ਕਸਮ ਹੈ ਮੈਂ ਤੇ ਕੁਦ ਸਹਿੰਦੀ ਨਾਮ, ਯਾ ਅਲੀ ਮੇਰੇ ਬਦਨ 'ਤੇ ਗੋਸ਼ਤ ਮੁੱਕ ਗਈ, ਯਾ ਅਲੀ ਮੇਰੀਆਂ ਹੱਡੀਆਂ ਬਚ ਗਈਆਂ, ਯਾ ਅਲੀ ਮੈਂ ਨਹੀਂ ਚਾਹੁੰਦੀ ਸੁਰਕਾਏ ਜਨਾਜ਼ੇ 'ਚੋਂ ਕਈ ਕੋ ਮੇਰੇ ਹਾਲਾਤ ਦਾ ਪਤਾ ਲੱਗੇ, ਯਾ ਅਲੀ ਮੇਰਾ ਜਨਾਜ਼ਾ ਆਪ ਛਾਵੇਂ, ਯਾ ਅਲੀ ਮੇਰੀ ਕਬਰ ਆਪ ਬਣਾਵੇਂ, ਯਾ ਅਲੀ ਮੇਰੀਆਂ ਢੇਰ ਸਾਰੀਆਂ ਨਿਸ਼ਾਨ ਬਣਾਵੇਂ ਕਬਰਾਂ ਦੇ, ਯਾ ਅਲੀ ਮੇਰੀ ਔਲਾਦ ਕੋ ਮਾਸ਼ਰ ਤੱਕ ਵਸੀਅਤ ਕਰੇਂ, ਮੁੱਕ ਗਈ ਮੇਰੀ ਮਹਿਲੇ 'ਚ ਮੈਂ ਵਹਿੰਦਾ ਪਿਆ ਪੀਰ ਰਾਜ਼ੀ ਰਾਵੀਂ, ਯਾ ਅਲੀ ਮੇਰੇ ਬੱਚੜਿਆਂ ਕੋ ਮੇਰੀ ਹਸਨ ਦੀ ਔਲਾਦ ਕੋ ਹੁਸੈਨ ਦੀ ਔਲਾਦ ਕੋ ਮਾਸ਼ਰ 'ਤੇ ਵਸੀਅਤ ਕਰੇ, ਅਗਰ ਕਦੇ ਫਦਕ ਮਿਲ ਵਣੇ ਚੌਥਾ ਹਿੱਸਾ ਮੇਰੇ ਗਾਜ਼ੀ ਦੇ ਪੁੱਤਰਾਂ ਕੋਲ ਰਿਵਾਇਤ, ਯਾ ਅਲੀ ਮੈਂ ਗਾਜ਼ੀ ਦੇ ਚੋਲੇ ਸੀਦੀ ਰਹੀ ਹਾਂ, ਯਾ ਅਲੀ ਇੱਕ ਹੱਥ ਪਾਸੇ ਤੇ ਹੁੰਦਾ ਹੀ ਇੱਕ ਹੱਥ ਨਾਲ ਮੈਂ ਗਾਜ਼ੀ ਦੇ ਚੋਲੇ ਸੀਦੀ ਰਹੀ ਹਾਂ, ਯਾ ਅਲੀ ਜੀ ਜੀ, ਉਹ ਮੈਂ ਸਦਕੇ ਉਹ ਮੈਂ ਧੀਆਂ ਦੇ ਪਰਦੇ ਕੁਰਬਾਨ ਚਕਰਾਂ, ਅੱਗ ਯਾ ਅਲੀ ਬਹਿਰੋ ਬਹਿਰੋ ਮੇਰਾ ਬੱਚਾ, ਅੱਗ ਯਾ ਅਲੀ ਮੇਰਾ ਇੱਕ ਹੱਥ ਪਾਸੇ ਤੇ ਹੁੰਦਾ ਹੀ ਮੈਂ ਇੱਕ ਹੱਥ ਨਾਲ ਗਾਜ਼ੀ ਦੇ ਚੋਲੇ ਸੀਂਦੀ ਰਹੀ ਹਾਂ, ਯਾ ਅਲੀ ਅਗਰ ਕਦੇ ਫਲਕ ਮਿਲ ਵਜੇ ਤਾਂ ਚੌਥਾ ਹਿੱਸਾ ਮੇਰੇ ਗਾਜ਼ੀ ਦੀ ਔਲਾਦ ਕੋ ਰਿਵਾਏ, ਸਾਬਿਰ ਤੂੰ ਗਿਣ ਕੇ ਊ ਆਖਰੀ ਹਲਾਲੀ ਤਈ, ਇਮਾਮ ਹੁਸੈਨ ਦੇ ਜ਼ਾਕਿਰ ਤੂੰ ਗਿਣ ਕੇ ਅਦਾਦਾਰਾਂ ਤਈ, ਮੈਂ ਤੂੰ ਅੱਗੋਂ ਗਵਾਹ ਪਿਆ ਬਣੇ ਨਾ, ਜੇ ਮੈਂ ਮਕਦਲੇ ਨਾ ਪੜਿਆ ਹੋਵੇ ਤਾਂ ਮੈਦਾਨ ਮਾਸ਼ਰੇ ਤੁਹਾਡਾ ਹੱਥ ਮੇਰੇ ਗਰੇਵਾਨ 'ਚ ਹੋਵੇ, ਜੇ ਹੁਣ ਕੋਈ ਬੰਦਾ ਹੈ ਨਾ ਕਰੇ ਮੈਂ ਸਮਝ ਸਭੂ ਅਮੀਰ ਹੈ, ਇੱਕ ਹੱਥ ਪਾਸੇ ਤੇ ਆਸ ਉਹ ਖਜੀਆਂ ਹੱਥ ਚਾਤਿਸ ਮੱਥੇ ਤੇ ਰੱਖ ਕੇ ਆ ਕੇ ਯਾ ਅਲੀ ਮਾਸ਼ਰ ਤਈ, ਹੁਸੈਨ ਦੇ ਮਾਤਮੀਆਂ ਕੋ ਆਖੀ ਹੁਸੈਨ ਦੀ ਅਮੜੀ ਆਖਰੀ ਵੇਰੇ ਤੁਹਾਨੂੰ ਸਲਾਮ ਆ ਦੀ, ਅੱਜ ਇਹੀ ਮੈਂ ਤੁਹਾਡੀ ਬਹੁ ਸ਼ੁਕਰ ਗੁਜ਼ਾਰ ਹਾਂ, ਅੱਜ ਇਹੀ ਮੈਂ ਤੁਹਾਡੀ ਮਕਰੂਰ ਹਾਂ, ਅੱਜ ਇਹੀ ਮੈਂ ਤੁਹਾਡੀ ਨਹੀਂ ਆਦਾ ਤੇ ਕੋ ਮਾਤਮ,
ਆਦੀ ਆਈ ਮੈਂ ਤੁਹਾਡੀ ਇਹਸਾਨ ਮੰਦਾ ਉਹ ਤੁਹਾਡਾ ਮਿਹਰਬਾਨੀ ਤੁਹਾਡੀ ਉਹ ਮੇਰੇ ਊ ਗਰੀਬ ਕੋ ਰੋਵਣ ਆਇਓ ਜੇ ਕੋ ਭੇਣ ਨਹੀਂ ਰੁਨੀ ਜੇ ਕੋ ਧੀਆਂ ਨਹੀਂ ਰੁਨੀਆਂ ਵਸੀਤਾ ਕਰੇਂਦੇ ਜਿਹੜਾ ਹੱਥ ਅਲੀ ਦੇ ਪੇਰ ਤੇ ਰੱਖੀ ਬੈਠੀ ਨਾ ਇਵੇਂ ਜ਼ੋਰ ਦਾ ਘੁੱਟੇ ਘੁੱਟ ਕੇ ਆਖੇ ਜੀ ਅਲੀ ਮਹਿਸੂਸ ਨਾ ਕਰੀ ਮੇਰੇ ਕੋ ਕਹਾਣੀ ਸਮਝੇ ਮੇਰੇ ਕੋ ਕਨੀਜ ਸਮਝੇ ਮੇਰੇ ਕੋ ਹਸਨੈਨ ਦੀ ਮਾਂ ਸਮਝੇ ਮੇਰੇ ਕੋ ਮੁਹੰਮਦ ਦੀ ਧੀ ਸਮਝੇ ਮੇਰੇ ਕੋ ਅੱਲਾਹ ਦੀ ਕਲੀਜ ਸਮਝੇ ਮੇਰੇ ਕੋ ਵਹੀ ਔਰ ਕੁਰਾਨ ਦੇ ਨਜ਼ੂਲ ਦੀ ਜਗ੍ਹਾ ਸਮਝੇ ਯਾ ਅਲੀ ਤੇ ਕੋ ਮੇਰੇ ਸਾਰੇ ਰਿਸ਼ਤਿਆਂ ਦੀ ਕਸਮ ਹੈ ਯਾ ਅਲੀ ਮੇਰੀ ਇਹ ਵਸੀਅਤ ਨਾ ਭੁੱਲੀ ਅਲੀ ਫਰਮਾ ਬਤੂਲ ਹੁਕਮ ਕਰ ਅੱਗੇ ਹੁਕਮ ਨਹੀਂ ਮਿਲਣਾ ਤੇ ਜਿਹਨਾਂ ਮੇਰੇ ਕੋ ਮਾਰਾ ਹੈ ਨਾ ਉਹ ਮੇਰੇ ਜਨਾਜ਼ੇ ਤੇ ਨਾ ਆਵੇ ਯਾ ਅਲੀ ਜਿਹਨਾਂ ਮੇਰੇ ਕੋ ਮਾਰਾ ਹੈ ਨਾ ਯਾ ਅਲੀ ਜਿਹਨਾਂ ਮੇਰੇ ਕੋ ਮਾਰਾ ਹੈ ਤੇਰੀ ਮਰਜ਼ੀ ਮੈਂ ਵਹਿੰਦਾ ਪਿਆ ਉਹ ਮੇਰੇ ਜਨਾਜ਼ੇ ਤੇ ਨਾ ਆਵੇ ਅਲੀ ਫਰਮਾ ਬਤੂਲ ਜੇ ਹਰੂ ਭਰੂ ਨਾ ਕੋ ਖਬਰ ਮਿਲ ਵਨੇ ਤੇ ਲੱਗਿਆ ਮੈਨ ਹਟਾ ਦੇਵਾਂ ਆਖੇ ਹਾ ਯਾ ਅਲੀ ਉਹਨਾਂ ਕੋ ਹਟਾ ਦੇਵੀ ਮੇਰੇ ਜਨਾਜ਼ੇ 'ਚ ਸ਼ਰੀਕ ਨਾ ਥੀ ਵਣੇ ਵੀ ਮੈਂ ਮਾਸ਼ਰ ਤੇ ਉਹਨਾਂ ਬੰਦਿਆਂ ਕੋ ਰਾਜ਼ੀ ਨਾ ਥੀ ਸਾਂ ਮਾਫ਼ ਨਾ ਕਰੇ ਸਾਂ ਅਲੀ ਫਰਮਾ ਬਤੂਲ ਤੇਰਾ ਬਾਬਾ ਰਹਿਮਤੁਲ ਆਲਮੀਨ ਹੈ ਬੰਦੇ ਤਾਇਫ ਤੇਰੇ ਬਾਬੇ ਕੋ ਪੱਥਰ ਮਾਰੇ ਤੇਰੇ ਬਾਬੇ ਮਾਫ਼ ਕੀਤੇ ਬੰਦਿਆਂ ਵੱਡੀ ਵੱਡੀ ਗੁਸਤਾਖੀ ਕੀਤੀ ਤੇਰੇ ਬਾਬੇ ਮਾਫ਼ ਚ ਕੀਤੀ ਤੇਰੇ ਅੰਦਰ ਗੁੰਜਾਇਸ਼ ਕੋ ਨਹੀਂ ਮਾਫ਼ੀ ਦੀ ਇਹ ਗੱਲ ਸਿਰਫ ਮਾਵਾਂ ਕੋ ਪਤਾ ਲੱਗਣੀ ਹੈ ਤੇ ਮੈਂ ਵਹਿੰਦਾ ਪਿਆ ਅੱਗੇ ਜੀ ਅਲੀ ਤੁਸਾਂ ਬਾਪ ਹੋ ਮੈਂ ਮਾਂ ਹਾਂ ਮੇਰੇ ਅੰਦਰ ਦਰਦ ਹੈ ਅਲੀ ਜਿਹੜਾ ਕੋਈ ਮਾਂ ਮਰਨ ਵਾਲੀ ਹੋਵੇ ਨਾ ਉਹ ਆਪਣੇ ਪੁੱਤਰਾਂ ਕੋ ਨੇੜੇ ਬਲਹਿੰਦੀ ਹੈ ਸੀਨੇ ਤੇ ਬਲਹਿੰਦੀ ਹੈ ਪੁੱਤਰਾਂ ਦਾ ਮੂੰਹ ਚੁੰਮਦੀ ਹੈ ਪੁੱਤਰਾਂ ਕੋ ਆਪਣਾ ਮੂੰਹ ਚੁੰਮਦੀ ਹੈ ਪੁੱਤਰਾਂ ਦਾ ਸਿਰ ਚੁੰਮਦੀ ਹੈ ਪੁੱਤਰ ਮਾਵਾਂ ਦਾ ਮੂੰਹ ਚੁੰਮਦੇ ਨੇ ਹੱਥ ਚੁੰਮਦੇ ਨੇ ਇਹ ਅਲੀ ਤੇਰੀ ਇੱਜ਼ਤ ਇੱਕ ਸਮੇਂ ਇੱਕ ਬੇਹਯਾ ਬੰਦੇ ਦਰਵਾਜ਼ੇ ਤੇ ਆ ਕੇ ਮੈਂ ਕੋਈ ਇਹਨੇ ਜ਼ੋਰ ਦਾ ਤਮਾਚਾ ਮਾਰੇ ਮੈਂ 70 ਨਹੀਂ ਤੇ ਪੁੱਤਰਾਂ ਤੋਂ ਮੂੰਹ ਲੁਕੇਂਦੀ ਰਹੀ ਹਾਂ ਉਹ ਸ਼ਾਲਾ ਹਸਨ ਮੇਰਾ ਨਿਸ਼ਾਨ ਨਾ ਦੇਖੇ ਉਹ ਮੇਰੇ ਘਰ ਮੇਰੇ ਗੈਰਤਮੰਦ ਪੁੱਤਰ ਮੇਰੇ ਚਿਹਰੇ ਤੇ ਤਮਾਚਿਆਂ ਦੇ ਦਾਗ ਮੁਰਸ਼ਦੋ ਮੈਂ ਕਲੀਜ ਦਾ ਪੁੱਤਰ ਸੁਣਨਾ ਕੋਈ ਨੀ ਤੁਸਾਂ ਮੈਂ ਤਾਂ ਪੜ੍ਹ ਲੈ 40 ਬੰਦੇ ਹਨ ਢੇਰ ਸਾਰੀਆਂ ਲੱਕੜੀਆਂ ਹਨ 8 ਤਾਜ਼ੀਆਂ ਨੇ ਹਨ ਅੱਗ ਲਾਵਣ ਦਾ